ਸਤਿ ਸ਼੍ਰੀ ਅਕਾਲ ਐਂਡ ਵੈਲਕਮ ਟੂ ਸੀਜੇ ਸਿੱਧੂ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਹਰ ਥਰਸਡੇ 7 to 8 o'clock ਅਸੀਂ ਤੁਹਾਨੂੰ ਕਿਸੇ ਨਾ ਕਿਸੇ ਕਮਿਊਨਿਟੀ ਦੀ ਪਰਸਨੈਲਿਟੀ ਨਾਲ ਰੂਬਰੂ ਕਰਾਈਦਾ ਆ। ਉਸ 'ਚ ਆਪਣੇ ਪੋਲੀਟੀਸ਼ੀਅਨਸ, ਮੋਸਟਲੀ ਪੋਲੀਟੀਸ਼ੀਅਨਸ, ਡਾਕਟਰਸ ਲੇਟਲੀ ਬਿਕਾਜ਼ ਆਫ COVID-19 ਅਤੇ ਬਾਕੀ ਜਿਹੜੇ ਕਮਿਊਨਿਟੀ ਦੇ ਇਸ਼ੂਜ਼ ਹੁੰਦੇ ਆ ਉਹਨਾਂ ਨਾਲ ਥੋੜ੍ਹੀ ਗੱਲਬਾਤ ਕਰਾਈ ਦੀ ਹੈ। ਅੱਜ ਜਿਹੜਾ ਟੌਪਿਕ ਮੈਂ ਖਾਸ ਤੌਰ 'ਤੇ ਲੈ ਕੇ ਆਇਆ ਹਾਂ ਉਹ ਜਿਹੜਾ ਵਿਵਾਦ ਚੱਲ ਰਿਹਾ ਹੈ ਸਰੀ ਲੋਕਲ ਪੁਲਿਸ ਵਰਸਸ RCMP। ਸੋ ਇਹ ਮੁੱਦਾ ਜਿਹੜਾ ਹੈ ਆਪਣੀ ਕਮਿਊਨਿਟੀ ਦੇ ਵਿੱਚ ਕਾਫੀ ਦੇਰ ਤੋਂ ਇਹਦੀ ਬਹਿਸ ਚੱਲ ਰਹੀ ਹੈ ਅਤੇ ਬੜੇ ਕਨਫਿਊਜ਼ਨ ਲੋਕਾਂ ਦੇ ਵਿੱਚ ਹੈਗੇ ਹੈ। ਸੋ ਉਹ ਗੱਲਾਂ ਨੂੰ ਥੋੜ੍ਹਾ ਜਿਹਾ ਹੋਰ ਕਲੈਰੀਫਾਈ ਕਰਨ ਲਈ ਅਤੇ ਥੋੜ੍ਹੀ ਜਿਹੀ ਕਲੀਅਰ ਉਹਦੀ ਡਾਇਰੈਕਸ਼ਨ ਪਤਾ ਕਰਨ ਲਈ ਵੀ ਕੀ ਹੋ ਰਿਹਾ ਹੈ। ਸੋ ਅਸੀਂ ਇਨਵਾਈਟ ਕੀਤਾ ਆ ਪਰਮ ਬੇਂਸ, ਅਤੇ ਪਰਮ ਬੇਂਸ ਆਪਣੀ ਕਮਿਊਨਿਟੀ ਉਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੈ, ਜਿਹੜੇ ਕਿ ਰਾਈਟ ਨਾਓ ਨੈਸ਼ਨਲ ਪੁਲਿਸ ਫੈਡਰੇਸ਼ਨ ਦੇ ਮੀਡੀਆ ਲੀਏਜ਼ੋਨ ਦੇ ਤੌਰ 'ਤੇ ਉਹਨਾਂ ਨੇ ਇਹ ਨਵੀਂ ਜਿਹੜੀ ਪੋਜੀਸ਼ਨ ਆ ਉਸ 'ਤੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਆ। ਬਾਕੀ ਤੁਸੀਂ ਉਹਨੂੰ ਖਾਸ ਕਰਕੇ ਜਾਣਦੇ ਹੋ, ਪਿਛਲੇ 14 ਸਾਲ ਗੌਰਮੈਂਟ ਆਫ ਬ੍ਰਿਟਿਸ਼ ਕੋਲੰਬੀਆ ਐਂਡ ਗੌਰਮੈਂਟ ਲਈ ਇਹ ਕਮਿਊਨੀਕੇਸ਼ਨ ਐਂਡ ਕਮਿਊਨਿਟੀ ਇੰਗੇਜਮੈਂਟ ਦਾ ਇਹਨਾਂ ਨੇ ਕੰਮ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਆ। ਉਦੋਂ ਸਾਨੂੰ ਕਾਫੀ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਆ। ਕਾਫੀ ਯੰਗ ਟੈਲੈਂਟਡ ਯੰਗ ਮੈਨ ਜਿਹੜੇ ਕਿ ਆਪਣੇ ਕੁਆਂਟਨ ਕਾਲਜ ਦੇ ਵਿੱਚ ਐਜ਼ ਏ ਪ੍ਰੋਫੈਸਰ ਦੇ ਤੌਰ 'ਤੇ ਵੀ ਉੱਥੇ ਪੜ੍ਹਾ ਰਹੇ ਹੈ, ਅਤੇ ਸੌਕਰ ਕਮਿਊਨਿਟੀ 'ਚ ਇਹਨਾਂ ਦਾ ਕਾਫੀ ਇਨਵੋਲਵਮੈਂਟ ਹੈ। ਰਿਚਮੰਡ ਸਿਟੀ ਤੋਂ ਇਹਨਾਂ ਨੇ ਕੌਂਸਲਰ ਦੇ ਤੌਰ 'ਤੇ ਵੀ ਟਰਾਈ ਕੀਤੀ ਸੀ ਰਨ ਕਰਨ ਲਈ। ਸੋ ਇਹਨਾਂ ਨੂੰ ਆਪਣੀ ਕਮਿਊਨਿਟੀ ਦਾ ਪੋਲੀਟਿਕਸ ਦਾ ਕਾਫੀ ਚੰਗਾ ਤਜਰਬਾ ਆ, ਅਤੇ ਹੁਣ ਐਜ਼ ਏ ਨੈਸ਼ਨਲ ਪੁਲਿਸ ਫੈਡਰੇਸ਼ਨ ਜਿਨ੍ਹਾਂ ਦੇ ਤਕਰੀਬਨ 20,000 RCMP ਆਫੀਸਰਸ ਅਕਰੋਸ ਕੈਨੇਡਾ, ਉਹਨੂੰ ਇਹ ਜਿਹੜੀ ਫੈਡਰੇਸ਼ਨ ਹੈਗੀ ਹੈ ਉਹ ਰੈਪਰਜ਼ੈਂਟ ਕਰਦੀ ਹੈ, ਅਤੇ ਇਹ ਉਹਨਾਂ ਦੇ ਮੀਡੀਆ ਲੀਏਜ਼ੋਨ ਆਫੀਸਰ ਦੇ ਤੌਰ 'ਤੇ ਅੱਜ ਸਾਨੂੰ ਇਸ ਬਾਰੇ ਗੱਲਬਾਤ ਕਰਨਗੇ। ਪਰਮ ਬੇਂਸ, ਤੁਹਾਡਾ ਸੀਜੇ ਸਿੱਧੂ ਤੇ ਸ਼ੋਅ 'ਤੇ ਜੀ ਆਇਆਂ ਨੂੰ। ਥੈਂਕ ਯੂ ਸੀਜੇ, ਬਹੁਤ ਮਿਹਰਬਾਨੀ ਸਾਨੂੰ ਇੱਥੇ ਸੱਦਿਆ ਤੁਸੀਂ ਗੱਲਬਾਤ ਸਾਂਝੀ ਕਰਨ ਲਈ। ਸੋ ਪਰਮ, ਇਹ ਬੇਸਿਕਲੀ ਲੈਟਸ ਸਟਾਰਟ ਵਿਦ ਦ ਫਰਸਟ ਇਸ਼ੂ ਐਂਡ ਫॉर ਆਪਣੇ ਵਿਊਅਰਸ ਲਈ ਥੋੜ੍ਹਾ ਕਲੈਰੀਫਾਈ ਕਰੀਏ। ਜਿਹੜੀ ਨੈਸ਼ਨਲ ਪੁਲਿਸ ਫੈਡਰੇਸ਼ਨ ਹੈ, ਬਿਕਾਜ਼ ਇਹ RCMP ਆਫੀਸਰਸ ਨੂੰ ਰੈਪਰਜ਼ੈਂਟ ਕਰਦੇ ਆ, ਸੋ ਬੇਸਿਕਲੀ ਪ੍ਰੋਬਬਲੀ ਦੇ ਆਰ ਨਾਟ excited about not having RCMP and leaving RCMP city of Surrey. What are your thoughts on that? Yeah, I mean, ਦੇਖੋ ਉਹਨਾਂ ਦਾ ਰੋਲ ਹੈਗਾ ਯਾਰ ਨੈਸ਼ਨਲ ਪੁਲਿਸ ਫੈਡਰੇਸ਼ਨ ਦਾ ਆਪਣੇ RCMP ਆਫਿਸਰ ਦੀ ਦੇਖਭਾਲ ਕਰਨੀ, ਉਹਨਾਂ ਦੇ ਜਿਹੜੇ ਲੇਬਰ ਦੇ ਨੈਗੋਸ਼ੀਏਸ਼ਨਸ ਵਗੈਰਾ ਹੁੰਦੇ ਆ, ਬਾਕੀ ਉਹਨਾਂ ਦੀ ਮੈਂਟਲ ਹੈਲਥ ਸਟੇਟਸ ਕੀ ਆ। ਤੁਹਾਨੂੰ ਪਤਾ ਹੀ ਆ ਹੁਣ ਜਿਹੜਾ ਪੁਲਿਸ ਆਫਿਸਰ ਦੀ ਜਿਹੜੀ ਜੋਬ ਆ ਉਹ ਬਹੁਤ ਡਿਫਿਕਲਟ ਪੋਜੀਸ਼ਨ ਆ, ਕਾਫੀ ਸਟਰੈਸਫੁਲ ਆ। ਸੋ ਸਾਡੇ ਜਿਹੜੇ ਪ੍ਰੈਜ਼ੀਡੈਂਟ ਆ ਬ੍ਰਾਇਨ ਸੋਵੇ, ਬਾਕੀ ਰੀਜਨਲ ਡਾਇਰੈਕਟਰ ਟ੍ਰੈਵਰ ਡਿਨਵਿਡੀ, ਉਹਨਾਂ ਨੇ ਮੈਂਟਲ ਹੈਲਥ ਇਸ਼ੂਜ਼ 'ਤੇ ਬਹੁਤ ਧਿਆਨ ਦਿੱਤਾ ਆ ਫॉर देयर ਆਫਿਸਰਸ। ਬਾਕੀ ਜਿਹੜਾ ਟ੍ਰਾਂਜੀਸ਼ਨ ਦਾ ਇਸ਼ੂ ਹੈਗਾ ਆ ਉਹ ਵੀ ਹੁਣ ਉਹਨਾਂ ਨੇ ਗਾਹਾਂ ਦੇਖਣਾ ਪਈ ਇਹਨਾਂ ਦੀ ਆਫਿਸਰਸ ਦੀ ਪਲੇਸਮੈਂਟ ਕਿੱਥੇ ਹੋਊਗੀ, ਕੀ ਹੋਊਗਾ। ਸੋ ਕਾਫੀ ਸਵਾਲ ਉੱਠ ਰਹੇ ਆ ਐਂਡ ਉਹਨਾਂ ਦਾ ਹਾਲੇ ਤੱਕ ਆਪਣਾ ਕਲੀਅਰ ਕੋਈ ਜਵਾਬ ਤਾਂ ਆਇਆ ਨਹੀਂ। ਸੋ ਇਹ ਸਾਰਾ ਉਹਨਾਂ ਦੇ ਇੰਟਰਸਟ ਦੇ ਵਿੱਚ ਹੈਗਾ ਜ਼ਰੂਰ। ਸੋ ਸਾਡੀ ਗੱਲ ਚੱਲ ਰਹੀ ਹੈ ਪਰਮ ਬੇਂਸ ਨਾਲ, ਜਿਹੜੇ ਕਿ ਹੁਣ ਰੀਸੈਂਟਲੀ ਇਹਨਾਂ ਦੀ ਨਵੀਂ ਪੋਜੀਸ਼ਨ ਜਿਹੜੀ ਪੁਲਿਸ ਫੈਡਰੇਸ਼ਨ ਹੈ, ਜਿਹੜੇ ਕਿ RCMP ਆਫਿਸਰ ਨੂੰ ਰੈਪਰਜ਼ੈਂਟ ਕਰਦੇ ਹੈ, ਉਹਨਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਸੋ ਜਿੰਨੇ ਵੀ ਸਾਡੇ ਵਿਊਅਰਸ ਹੈ, ਸਾਡੀਆਂ ਫੋਨ ਲਾਈਨਸ ਓਪਨ ਹੈ, ਸਾਡੇ ਫੋਨ ਨੰਬਰ ਜਿਹੜੇ ਆ ਸਕਰੀਨ 'ਤੇ ਚੱਲ ਰਹੇ ਆ, ਤੁਸੀਂ ਫੋਨ ਕਰਕੇ ਇਹਨਾਂ ਨੂੰ ਡਾਇਰੈਕਟ ਪਰਮ ਨੂੰ ਕੁਐਸਚਨ ਪੁੱਛ ਸਕਦੇ ਆ ਕਿ ਇਹਨਾਂ ਦਾ ਇਸ ਦੇ ਬਾਰੇ ਕੀ ਵਿਚਾਰ ਹੈ। ਸੋ ਪਰਮ, ਰੀਸੈਂਟਲੀ ਜਿਹੜਾ ਪੁਲਿਸ ਬੋਰਡ ਹੈਗਾ ਆ RCMP ਲਈ ਔਰ ਸਿਟੀ ਆਫ ਸਰੀ ਲਈ ਜਿਹੜਾ ਅਪੁਆਇੰਟ ਕੀਤਾ ਹੈ, ਅਤੇ ਉਹਨਾਂ ਦੀ ਪਹਿਲੀ ਮੀਟਿੰਗ ਹੋਈ ਸੀ। ਸੋ ਉਸ ਮੀਟਿੰਗ ਦੇ ਵਿੱਚ ਜਿਹੜੇ ਮੁੱਦੇ ਉੱਭਰ ਕੇ ਆਏ ਆ ਉਹ ਕਾਫੀ ਕਨਫਿਊਜ਼ਿੰਗ ਹੈ। ਸੋ ਵਾਈ ਨੋਟ ਵੀ ਸਟਾਰਟ ਫਰਮ ਦੇਅਰ। ਜਿਹੜੀ ਪਹਿਲੀ ਉਹਨਾਂ ਦੀ ਬੋਰਡ ਮੀਟਿੰਗ ਹੋਈ ਹੈ ਅਤੇ ਉਸ ਬੋਰਡ ਮੀਟਿੰਗ ਦੇ ਵਿੱਚ ਕਾਫੀ ਕਨਫਿਊਜ਼ਨ ਸੀਗਾ। ਬਿਲਕੁਲ ਗੱਲ ਤੁਹਾਡੀ ਸਹੀ ਆ। ਕਨਫਿਊਜ਼ਨ ਤਾਂ ਸੀ ਕਰਕੇ ਹਾਲੇ ਤੱਕ ਕੋਈ ਕਲੀਅਰ ਜਿਹੜੇ ਸਵਾਲ ਜਿਹੜੇ ਉੱਠ ਰਹੇ ਸੀ, ਜਿਹੜੇ ਨੈਸ਼ਨਲ ਪੁਲਿਸ ਫੈਡਰੇਸ਼ਨ ਹੈ, ਅਸੀਂ ਹੁਣ ਤਕਰੀਬਨ ਜੁਲਾਈ ਪੂਰੇ ਮਹੀਨੇ ਦੇ ਵਿੱਚ ਅਸੀਂ ਕਾਫੀ
ਇਸ ਇਸ਼ੂ ਨੂੰ ਮੂਹਰੇ ਲਿਆਂਦਾ ਵੀ ਹਾਲੇ ਤੱਕ ਕੋਈ ਡਿਸੀਜਨ ਨਹੀਂ ਬਣੀ ਵੀ ਇਹ ਜਿਹੜਾ ਟ੍ਰਾਂਜੀਸ਼ਨ ਹੋਣਾ ਕਿੱਦਾਂ ਆ। ਆਪਣੇ ਵਾਲੀ ਓਪੋ ਸਾਹਿਬ ਦੀ ਰਿਪੋਰਟ ਜਿਹੜੀ ਸੀਗੀ ਉਹਦੇ ਵਿੱਚ ਉਹਨਾਂ ਨੇ ਇੱਥੇ ਤੱਕ ਉਹਨਾਂ ਦਾ ਮੈਂਡੇਟ ਸੀ ਵੀ ਇਹ ਟ੍ਰਾਂਜੀਸ਼ਨ ਦੀ ਲਈ ਕੀ ਚੀਜ਼ਾਂ ਦੀ ਲੋੜ ਆ, ਮੈਂ ਟ੍ਰਾਂਜੀਸ਼ਨ ਕੈਸੇ ਹੋ ਸਕਦਾ ਆ, ਦਿਸ ਐਂਡ ਦੈਟ, ਬਟ ਉਹਦੇ ਵਿੱਚ ਕੋਈ ਫੀਜ਼ੀਬਿਲਿਟੀ ਰਿਪੋਰਟ ਨਹੀਂ ਸੀ। ਉਹਨਾਂ ਦਾ ਮੈਂਡੇਟ ਹੈ ਨਹੀਂ ਸੀ ਵੀ ਇਹਦੇ ਖਰਚ ਕਿੰਨਾ ਆਉਣਾ ਆ। ਸੋ ਖਰਚ ਕਿੰਨਾ ਆਉਣਾ, ਬਾਕੀ ਆਪਣੇ ਇਸ਼ੂਜ਼ ਹੈਗੇ ਆ ਵੀ ਜਿਹੜੀਆਂ ਸਹੂਲਤਾਂ ਇਸ ਵੇਲੇ ਮਿਲ ਰਹੀਆਂ ਆ ਸਾਰਿਆਂ ਨੂੰ, ਆਪਣਾ ਗੈਂਗ ਐਗਜ਼ਿਟ ਪ੍ਰੋਗਰਾਮ ਆ, 1-800 ਗੈਂਗ ਪ੍ਰੀਵੈਂਸ਼ਨ ਲਾਈਨ ਆ, ਇਹ ਜਿੱਥੇ ਤੱਕ ਸੰਸਥਾ ਜਿਹੜੀਆਂ ਇਨਵੋਲਵਡ ਆ ਕ੍ਰਾਈਮ ਪ੍ਰੀਵੈਂਸ਼ਨ ਦੇ ਵਿੱਚ, ਉਹਨਾਂ ਦੇ ਨਾਲ ਹਾਲੇ ਤੱਕ ਕੰਸਲਟੇਸ਼ਨ ਨਹੀਂ ਹੋਈ। ਸੋ ਜਿਹੜੀ ਅੱਜ ਮੀਟਿੰਗ ਸੀ, ਇਹ ਬੋਰਡ ਮੀਟਿੰਗ ਸੀ, ਅਸੀਂ ਅਬਜ਼ਰਵਰ ਦੇ ਤੌਰ 'ਤੇ ਅਸੀਂ ਉਹਨਾਂ ਨੂੰ ਉਹ ਵਾਚ ਕੀਤੀ ਆ ਐਂਡ ਮੈਂ ਸੋਚਦਾ ਸੀ ਵੀ ਸ਼ਾਇਦ ਉੱਥੇ ਕੋਈ ਆਨਸਰ ਮਿਲੂਗਾ, ਪਰ ਅੱਜ ਫਿਰ ਵੀ ਕੋਈ ਕਲੀਅਰ ਆਨਸਰ ਨਹੀਂ ਮਿਲਿਆ ਇਸ ਚੀਜ਼ਾਂ 'ਤੇ। ਨੋ ਕਲੀਅਰ ਡਾਇਰੈਕਸ਼ਨ ਔਨ ਕਾਸਟ, ਇਹਦਾ ਕਿੰਨਾ ਖਰਚ ਹੋਊਗਾ ਟ੍ਰਾਂਜੀਸ਼ਨ ਦਾ। ਹਾਲੇ ਤੱਕ ਆਪਣੇ ਖਾਸ ਕਰਕੇ ਸਿਟੀ ਅਫੀਸ਼ੀਅਲਸ ਨੇ ਮੀਟਿੰਗ ਦੇ ਵਿੱਚ ਵੀ ਦੱਸਿਆ ਗਿਆ ਵੀ ਇਨਫੋਰਮੇਸ਼ਨ ਸਿਸਟਮ ਹੀ ਹੈ ਨਹੀਂ। ਦ ਸਰੀ ਪੁਲਿਸ ਕੋਲ ਆਪਣਾ ਓਨ ਇਨਫੋਰਮੇਸ਼ਨ ਸ਼ੇਅਰਿੰਗ ਸਿਸਟਮ ਹੈ ਨਹੀਂ, IT ਸਿਸਟਮ ਜਿਹੜਾ, ਰਾਈਟ। ਸੋ ਜੇ ਉਹ ਨਹੀਂ ਹੈਗਾ, ਸਰੀ ਪੁਲਿਸ ਨੇ ਨਵਾਂ ਕ੍ਰੀਏਟ ਕਰੂਗੇ, ਉਹਦੇ ਕਿੰਨੇ ਮਿਲੀਅਨਸ ਆਫ ਡਾਲਰ ਲੱਗਣਗੇ। ਜੇ ਅੱਜ ਉਹਨਾਂ ਨੇ ਅਫੀਸ਼ੀਅਲੀ ਅਪਲਾਈ ਕੀਤਾ ਵੀ ਸਾਨੂੰ ਪੁਲਿਸਿੰਗ ਸਟੇਟਸ ਜੇ ਮਿਲ ਜਾਵੇ, ਅਸੀਂ RCMP ਦੀ IT ਸਿਸਟਮ ਸ਼ੇਅਰ ਕਰ ਸਕਦੇ ਹਾਂ, ਪਰ ਜਿੰਨਾ ਚਿਰ ਉਹ ਅਫੀਸ਼ੀਅਲ ਸਟੇਟਸ ਨਹੀਂ ਮਿਲਦੀ, they are not able to share that system, the information system. ਸੋ ਉਹ ਹਾਲੇ ਐਪਲੀਕੇਸ਼ਨ ਜਾਣੀ ਆ, ਉਹਦਾ ਟਾਈਮ ਕਿੰਨਾ ਲੱਗਣਾ ਆ ਉਹ ਵੀ ਹਾਲੇ ਅਨਕਲੀਅਰ ਹੈ। ਜਦੋਂ ਪੁੱਛਿਆ ਗਿਆ ਸੀ ਬੋਰਡ ਮੈਂਬਰਸ ਤੋਂ ਵੀ ਉਹਦਾ ਕਿੰਨਾ ਟਾਈਮ ਲੱਗੂਗਾ, ਉਹ ਇਨਫੋਰਮੇਸ਼ਨ ਸਿਸਟਮ ਦੀ ਐਪਲੀਕੇਸ਼ਨ ਜਾਊਗੀ, ਜਦੋਂ ਤੱਕ ਅਫੀਸ਼ੀਅਲ ਸਟੇਟਸ ਮਿਲੂਗੀ, ਉਹ ਕਿੰਨਾ ਟਾਈਮ ਲੱਗਣਾ। ਐਂਡ ਆਪਣੇ ਟੇਰੀ ਵਾਟਰ ਹਾਊਸ ਹੋਣੀ ਸਿਟੀ ਤੋਂ ਉਹਨਾਂ ਨੇ ਕਿਹਾ ਵੀ ਹਾਲੇ ਤੱਕ ਸਾਨੂੰ ਕੁਛ ਪਤਾ ਨਹੀਂ। ਉਹਨਾਂ ਨੇ ਹਾਲੇ ਜਿਹੜੀ ਇੰਟੀਗ੍ਰੇਟਿਡ ਟੀਮਸ ਹੈਗੀਆਂ ਆ ਸਿਰੀ ਦੇ ਪੁਲਿਸਿੰਗ ਐਂਡ RCMP ਟੀਮਸ ਜਿਹੜੀਆਂ ਇਕੱਠੀ ਟ੍ਰਾਂਜੀਸ਼ਨ ਕੰਮ ਕਰੂਗੇ, ਉਹ ਹਾਲੇ ਤੱਕ ਮਿਲੇ ਨਹੀਂ। ਸੋ ਦੈਟਸ ਪ੍ਰੀਟੀ ਜੇ ਹਾਲੇ ਤੱਕ ਕਾਸਟ ਦਾ ਹੀ ਨਹੀਂ ਪਤਾ, ਤੇ ਜੇ ਕਾਸਟ ਦੀ ਆਪਾਂ ਗੱਲ ਕਰੀਏ, ਤੁਹਾਨੂੰ ਪਤਾ ਹੋਣਾ ਬੀਇੰਗ ਰੈਪਰੈਜ਼ੈਂਟਿੰਗ ਦ ਪੁਲਿਸ ਫੈਡਰੇਸ਼ਨ, RCMP ਦਾ ਤੁਹਾਨੂੰ ਪਤਾ ਵੀ ਕਿੰਨਾ ਖਰਚਾ ਹੈਗਾ ਸਰੀ ਦੇ ਵਿੱਚ, ਕਿਉਂਕਿ ਉਸ 'ਚ ਤਾਂ ਗਵਰਨਮੈਂਟ ਕੰਟਰੀਬਿਊਟ ਕਰਦੀ ਅਬਾਊਟ 10% towards that. Do you know their budget right now, the current budget? Because if there is 850 members, right, ਹੈਗੇ ਆਪਣੇ ਸਰੀ ਦੇ ਵਿੱਚ, ਉਹਨਾਂ ਦੀ ਜੇ cost ਹੋਵੇ, isn't it will be very similar or mimicking those number plus on top of that IT system and other system that RCMP is? I don't know what kind of a relationship they will develop. Yeah, no, ਬਹੁਤ important question ਹੈ ਇਹ। Yes. ਕਰਕੇ ਜਿਹੜਾ ਇਸ ਵੇਲੇ cost ਆ 800 plus RCMP ਆਫਿਸਰਸ ਦਾ, ਉਹ ਐਗਜ਼ੈਕਟ ਨੰਬਰ ਮੇਰੇ ਕੋਲ ਐਗਜ਼ੈਕਟ ਫਿਗਰ ਨਹੀਂ ਹੈਗਾ, ਕੰਬਾਈਨਡ ਵਿਦ ਆਪਣਾ ਇਨਫਰਾਸਟ੍ਰਕਚਰ। ਹੁਣ ਆਪਾਂ ਇਨਫੋਰਮੇਸ਼ਨ ਸਿਸਟਮਸ ਦੀ ਜਿਹੜੀ ਮੈਂ ਗੱਲਬਾਤ ਕਰ ਚੁੱਕਾ, ਹਾਂਜੀ, ਆਪਣਾ ਫੋਰੈਂਸਿਕਸ ਲੈਬ ਜਿਹੜੀ ਆ, ਆਪਣੀ ਜਿਹੜੀ ਬਿਲਡਿੰਗ, ਆਪਣੀ ਉੱਥੇ ਬਿਲਡਿੰਗ ਜਿਹੜੀ ਖੜੀ ਆ ਸਰੀ ਗ੍ਰੀਨ ਟਿੰਬਰਸ, ਉਹਦਾ ਪੂਰਾ ਇਨਫਰਾਸਟ੍ਰਕਚਰ ਵਗੈਰਾ ਸਾਰਾ ਵਿੱਚ ਐਡ ਊਡ ਕਰਕੇ ਇਟਸ ਓਵਰ $100 million ਆਪਰੇਸ਼ਨ, ਰਾਈਟ। ਉਹਦੀ ਐਸੈਟਸ ਐਵਰੀਥਿੰਗ, ਜੇ ਤੁਸੀਂ ਸਾਰਾ ਕੁਝ ਜੇ ਪੂਰਾ ਹਿਸਾਬ ਕਿਤਾਬ ਕਰੀਏ ਉਹਦਾ, ਇਟਸ ਅ ਵੈਰੀ ਬਿਗ ਕਾਸਟ ਆ ਉਹਦਾ। ਹੁਣ ਜੇ ਆਪਾਂ ਸਰੀ ਪੁਲਿਸ ਸਰਵਿਸ ਨੂੰ ਕਹਿੰਦੇ ਆ, ਹੁਣ ਇਹ ਕਹਿੰਦੇ ਵੀ ਆਪਾਂ ਜਾਂ ਤਾਂ ਸ਼ੇਅਰ ਕਰੀਏ ਉਹਨਾਂ ਦਾ ਐਸੈਟਸ ਜਿਹੜੇ ਹੈਗੇ ਆ ਸ਼ੇਅਰ ਕਰੀਏ, ਜਾਂ ਫੋਰੈਂਸਿਕਸ ਲੈਬ ਸ਼ੇਅਰ ਕਰੀਏ, ਜਾਂ ਦਿਸ ਐਂਡ ਦੈਟ। ਉਹ ਹਾਲੇ ਕੋਈ ਅਗਰੀਮੈਂਟ ਹੈ ਨਹੀਂ ਇਹਨਾਂ ਦੀ ਵੀ ਉਹ ਕਰ ਸਕਦੇ ਆ ਜਾਂ ਨਹੀਂ, ਕਰਕੇ ਉਹ ਐਸੈਟਸ ਤਾਂ RCMP ਦੇ ਆ, ਰਾਈਟ। ਐਂਡ ਨਾਓ ਲੈਟਸ ਸੇ ਵੀ ਜੇ ਇਹਨਾਂ ਨੂੰ ਫਰਮ ਗਰਾਊਂਡ ਜ਼ੀਰੋ ਸ਼ੁਰੂ ਕਰਨਾ ਹੋਵੇ, ਉਹ ਤਾਂ ਆਲਰੇਡੀ ਆਪਣੇ ਤੁਹਾਨੂੰ ਪਤਾ ਆ ਆਪਣੀ RCMP ਦੀ ਜਿਹੜੀ E ਡਿਵੀਜ਼ਨ ਬਿਲਡਿੰਗ ਉੱਥੇ ਗ੍ਰੀਨ ਟਿੰਬਰਸ ਦੇ ਵਿੱਚ $60-70 million building, plus the forensics lab, iCars, iHit, all of these programs, all of these services, police services, is RCMP. So ਇਹ ਡਿਵੈਲਪ ਕਰੂਗੇ ਉਹ ਮੁੜ ਕੇ ਸ਼ੁਰੂ ਤੋਂ,
ਉਹ ਕਿੰਨਾ ਖਰਚਾ ਹੋਊਗਾ, ਹਾਲੇ ਤੱਕ ਆਪਾਂ ਨੂੰ ਕੋਈ ਪਤਾ ਨਹੀਂ। ਇਹ ਕੋਈ ਫੀਜ਼ੀਬਿਲਿਟੀ ਡੀਟੇਲ ਰਿਪੋਰਟ ਨਹੀਂ ਹਾਲੇ ਤੱਕ ਕ੍ਰੀਏਟ ਹੋਈ। ਨਾਲੇ ਆਪਣੇ ਬੋਰਡ ਮੈਂਬਰ ਖਾਸ ਕਰਕੇ ਚੀਫ ਹੈਪਲ ਨੇ ਅੱਜ ਵੀ ਕੁਐਸਚਨ ਕੀਤਾ ਸੀ ਵੀ ਇਹਦੀ ਲਾਈਨ ਬਾਈ ਲਾਈਨ ਕਾਸਟਿੰਗ ਸਾਨੂੰ ਮਿਲ ਸਕਦੀ ਆ, ਤਾਂ ਉਹ ਕਹਿੰਦੇ ਵੀ ਅਸੀਂ ਤੁਹਾਡੇ ਲਈ ਹਾਲੇ ਪੇਸ਼ ਕਰੂੰਗੇ। ਸੋ ਪਰ ਲੈਟਸ ਬੈਕ ਟਰੈਕ ਲਿਟਲ ਬਿਟ। ਜਦੋਂ ਮੇਰੀ ਆਪਣੇ ਮਿਸਟਰ ਮਕੈਲਮ ਨਾਲ ਇੰਟਰਵਿਊ ਹੋਈ ਸੀਗੀ ਫਿਊ ਵੀਕਸ ਬੈਕ, ਉਸ ਦਿਨ ਇਹਨਾਂ ਨੂੰ ਪ੍ਰੋਵਿੰਸ਼ੀਅਲ ਗੌਰਮੈਂਟ ਨੇ ਗ੍ਰੀਨ ਲਾਈਟ ਦੇਤੀ ਸੀ। ਲੈਟਸ ਵਿਜ਼ਿਟ ਦੈਟ। ਸੋ ਫॉर ਆਵਰ ਵਿਊਅਰਸ, ਉਹਨੂੰ ਗ੍ਰੀਨ ਲਾਈਟ ਪ੍ਰੋਵਿੰਸ਼ੀਅਲ ਗੌਰਮੈਂਟ ਦੀ ਦੇਣੀ ਐਂਡ ਉਹ ਤੋਂ ਬਾਅਦ ਇਹਨਾਂ ਨੇ ਪੁਲਿਸ ਬੋਰਡ ਐਸਟੈਬਲਿਸ਼ ਕਰਨਾ ਜਿਹੜਾ ਹੋ ਗਿਆ, ਜਿਨ੍ਹਾਂ ਦੀ ਇੱਕ ਮੀਟਿੰਗ ਹੋ ਗਈ। ਸੋ ਦੀਜ਼ ਸਟੈਪਸ ਮੀਨਸ ਨਥਿੰਗ। No, it's a good question. So these steps don't mean nothing. They're steps. Yeah. However, ਇਹ ਹਾਲੇ ਸ਼ੁਰੂ ਹੋਏ ਆ steps, right? So ਉਹਨਾਂ ਨੇ green light ਤਾਂ ਦਿੱਤੀ ਹੈ ਵੀ ਤੁਸੀਂ ਕਰ ਸਕਦੇ ਆ ਆਹ, ਪਰ ਹਾਲੇ ਤੱਕ ਇਹ ਨਹੀਂ ਸਾਹਮਣੇ ਆਇਆ ਇਹਨਾਂ ਨੇ ਕਰਨਾ ਕਿੱਦਾਂ ਆ। ਤਾਂ ਉਹੋ ਹੀ ਇਨਫੋਰਮੇਸ਼ਨ, ਉਹੋ ਹੀ ਸਵਾਲ ਸਾਰੇ ਉਠਾ ਰਹੇ ਆ ਵੀ ਕਰਨਾ ਕਿੱਦਾਂ ਆ। ਕੋਈ ਟਰਾਂਸਪੇਰੈਂਟ ਰਿਪੋਰਟ ਨਹੀਂ ਨਾ ਰੈਜ਼ੀਡੈਂਟਸ ਕੋਲ ਆਈ, ਨਾ ਲੈਟਸ ਸੇ ਜਿਹੜੀਆਂ ਹੁਣ ਮੈਂ ਪਹਿਲਾਂ ਗੱਲਬਾਤ ਕੀਤੀ ਸੀ ਆਪਾਂ ਵੀ ਜਿਹੜੇ ਸਹੂਲਤਾਂ ਦੀ ਲੋੜ ਆ, ਉਹ ਜਿਹੜੇ ਸਰਵਿਸ ਪ੍ਰੋਵਾਈਡਰਸ ਆ ਉਹਨਾਂ ਨਾਲ ਕੋਈ ਇਨਫੋਰਮੇਸ਼ਨ ਨਹੀਂ ਸ਼ੇਅਰ ਹੋਈ ਵੀ ਤੁਹਾਡੀ ਆਪਾਂ ਨੂੰ ਸਰਵਿਸ ਪ੍ਰੋਵਾਈਡਿੰਗ ਆਪਾਂ ਕਿੱਦਾਂ ਕਰੂੰਗੇ। ਇਫ ਯੂ ਲੁੱਕ ਐਟ Surrey ਦੇ ਵਿੱਚ ਜਿੱਦਾਂ ਹੁਣ ਖਾਸ ਕਰਕੇ ਸੇਫ ਪ੍ਰੋਗਰਾਮ ਨੂੰ ਆਪਾਂ ਇਟਸ ਜਸਟ ਵਨ ਪ੍ਰੋਗਰਾਮ ਆਫ ਮਲਟੀਪਲ ਪ੍ਰੋਗਰਾਮਸ, ਉਹਦੇ ਵਿੱਚ ਆਪਣੇ 9 ਪਾਰਟਨਰ ਆ ਪਿਕਸ, ਆਪਣੀ ਸੰਸਥਾ ਜਿਹੜੀਆਂ ਸਟਰੋਂਗ ਸੰਸਥਾ ਆਪਣੀ ਕਮਿਊਨਿਟੀ ਦੇ ਵਿੱਚ ਹੈਗੀਆਂ, ਡਾਈਵਰਸਿਟੀ, ਸਕੂਲ ਡਿਸਟ੍ਰਿਕਟ, ਰੈਪ ਅਰਾਊਂਡ ਪ੍ਰੋਗਰਾਮ ਜਿਹੜਾ ਆ ਵਿੱਚ ਉਹਦੇ, ਜਸਟ ਟੂ ਨੇਮ ਅ ਫਿਊ, ਉਹਦੇ 11 ਪ੍ਰੋਗਰਾਮ ਆ ਡਿਲੀਵਰੀ ਦੇ। ਉਹਨਾਂ ਨੇ RCMP ਦੀ ਪਾਰਟਨਰਸ਼ਿਪ ਦੇ ਨਾਲ ਉਹ ਪ੍ਰੋਗਰਾਮ ਡਿਲੀਵਰ ਕਰਨੇ ਆ। ਉਹ ਫੰਡਿੰਗ ਵੀ ਫੈਡਰਲੀ ਆਉਂਦੀ ਆ। ਸੋ ਉਹ ਉਹਨਾਂ ਦੇ ਨਾਲ ਬਹੁਤ ਇੰਪੋਰਟੈਂਟ ਹੈ ਵੀ ਉਹਦੇ ਨਾਲ ਆਪਾਂ ਗੱਲਬਾਤ ਕਰੀਏ ਵੀ ਇਹ ਸਰਵਿਸਿਜ਼ ਜਾਰੀ ਰਹੂਗੇ। ਆਰ ਵੀ ਗੋਇੰ ਟੂ ਕੰਟੀਨਿਊ? ਹਾਊ ਆਰ ਵੀ ਗੋਇੰ ਟੂ ਕੰਟੀਨਿਊ? ਵਾਈ? ਬਿਕਾਜ਼ ਦੇਖੋ ਤੁਹਾਨੂੰ ਪਤਾ ਮੈਂ ਜਿੱਦਾਂ ਤੁਸੀਂ ਕਹਿ ਕੇ ਮੈਂ ਗਵਰਨਮੈਂਟ ਦੇ ਨਾਲ ਬਹੁਤ ਸਾਲ ਵੀ ਕੰਮ ਕੀਤਾ। ਐਂਡ ਸਾਡਾ ਉਦੋਂ ਕਮਿਊਨਿਟੀ ਦੇ ਨਾਲ ਰਲ ਕੇ ਪੁਸ਼ ਇਹ ਹੁੰਦੀ ਸੀ ਵੀ ਪ੍ਰੀਵੈਂਸ਼ਨ, ਜਿਹੜਾ ਵੀ ਕੋਈ ਇਸ਼ੂ ਪੁਲਿਸ ਤੱਕ ਜਦੋਂ ਪਹੁੰਚਦਾ ਉਹ ਤਾਂ ਗਿਣਤੀ 'ਚ ਆ ਗਿਆ, ਉਹ ਸਟੈਟਿਸਟਿਕ ਬਣ ਗਿਆ। ਆਪਣੀ ਜੌਬ ਆ ਸਾਰਿਆਂ ਨੂੰ ਰਲ ਮਿਲ ਕੇ ਵੀ ਪੁਲਿਸ ਦੇ ਕੋਈ ਵੀ ਇਸ਼ੂ ਪੁਲਿਸ ਤੱਕ ਪਹੁੰਚਣ ਤੋਂ ਪਹਿਲਾਂ ਆਪਾਂ ਇਹਨੂੰ ਖਤਮ ਕਰੀਏ, ਰਾਈਟ? ਆਸ ਇਹ ਹੁੰਦੀ ਆ ਆਪਣੀ ਵੀ ਇਹਨੂੰ ਪ੍ਰੀਵੈਂਟ ਕਰੀਏ। ਐਂਡ ਉਹ ਕਿੱਦਾਂ ਕਰਨਾ? ਸਹੂਲਤਾਂ ਦੀ ਲੋੜ ਆ, ਸਰਵਿਸਿਜ਼ ਦੀ ਲੋੜ ਆ, ਡੋਮੈਸਟਿਕ ਇਸ਼ੂਜ਼, ਗੈਂਗ ਪ੍ਰੀਵੈਂਸ਼ਨ, ਐਟ ਰਿਸਕ ਯੂਥ ਵਰਕ, all of these things prevent crime, petty crime, drug use, these kinds of things. ਉਹਦੇ ਪ੍ਰੋਗਰਾਮ ਚਾਹੀਦੇ ਆ, ਰਾਈਟ? ਸੋ ਉਹਨਾਂ ਦੇ ਨਾਲ ਜੇ ਕੋਈ ਗੱਲਬਾਤ ਹਾਲੇ ਤੱਕ ਨਹੀਂ ਹੋਈ, ਉਹ ਕਹਿੰਦੇ ਸਾਡੇ ਨਾਲ ਕੋਈ ਕੰਸਲਟੇਸ਼ਨ ਨਹੀਂ ਹੋਈ। ਸੋ ਇਹ ਜਿਹੜੇ ਸਟੈਪਸ ਆ ਅੱਜ ਲਏ ਆ ਉਹ ਤਾਂ ਹਾਲੇ ਸ਼ੋ ਹੁੰਦਾ ਆ ਵੀ ਇਟਸ ਨਾਟ ਅ ਡਨ ਡੀਲ, ਉਹ ਹਾਲੇ ਪਹਿਲੇ ਸਟੈਪਸ ਸੀਗੇ। ਐਂਡ ਜੇ ਆਪਾਂ ਇਹ ਤੋਂ ਗਾਂਹ ਲੈ ਕੇ ਜਾਈਏ ਗੱਲ, ਆਪਣੇ ਪ੍ਰੀਮੀਅਰ ਸਾਹਿਬ ਨੇ ਵੀ ਹਾਲੇ ਜਸਟ ਕਪਲ ਆਫ ਵੀਕਸ ਜੌਨ ਹੋਰਗਨ ਹੋਣਾ ਨੇ ਕਿਹਾ ਵੀ ਇਹ ਟ੍ਰਾਂਜੀਸ਼ਨ ਹਾਲੇ ਬਹੁਤ ਟਾਈਮ ਲੱਗਣਾ, ਇਟਸ ਨਾਟ ਡਨ। ਮਾਈਕ ਫਾਰਨਵਰਥ ਸੋਲਿਸਿਟਰ ਜਨਰਲ ਜਸਟ ਲਾਸਟ ਵੀਕ ਸੈਡ, ਉਹਨਾਂ ਨੇ ਕਿਹਾ ਵੀ ਇਹ ਹਾਲੇ ਜਿਹੜਾ ਟ੍ਰਾਂਜੀਸ਼ਨ ਆ ਇਹ ਹਾਲੇ ਇਹਨਾਂ ਨੇ ਜਦੋਂ ਤੱਕ ਬੋਰਡ ਸੈਟਿਸਫਾਈਡ ਨਹੀਂ, ਜਿਹੜੀਆਂ ਸਾਰੀਆਂ ਰਿਕੁਆਇਰਮੈਂਟਸ ਮੀਟ ਨਹੀਂ ਹੁੰਦੀਆਂ, ਮਿਨਿਸਟਰੀ can stop the transition from happening. So ਹਾਲੇ ਤੱਕ ਇਹ ਡਨ ਡੀਲ ਨਹੀਂ ਹੋਇਆ। because Mr. Horgan and Mr. Farnworth ਨੇ ਇਹ ਕਿਹਾ ਹੈ ਕਿ ਜਿਹੜੇ ਇਹਦੇ ਅਰਾਊਂਡ ਇਸ਼ੂਜ਼ ਹੈ ਪਰ ਲੀਗਲ ਪਰਸਪੈਕਟਿਵ, ਫਾਈਨੈਂਸਿਸ, ਰਿਕਰੂਟਮੈਂਟ, ਸੋ ਇਹ ਕਹਿੰਦੇ ਜਿੰਨਾ ਚਿਰ ਇਹ ਸਾਰਾ ਕੁਝ ਕਲੀਅਰ ਨਹੀਂ ਹੁੰਦਾ ਇਟਸ ਨਾਟ ਅ ਡਨ ਡੀਲ। No. Is that correct? That's a correct statement. ਸੋ ਸਾਡੀ ਗੱਲਬਾਤ ਚੱਲ ਰਹੀ ਹੈ ਪਰਮ ਬੇਂਸ ਨਾਲ, ਤੇ ਇਸ ਮੁੱਦੇ ਤੇ ਕਾਫੀ ਜਿਹੜੇ ਕੁਐਸਚਨ ਉੱਭਰ ਕੇ ਆਏ ਆ। ਮੇਰੇ ਲਈ ਵੀ ਕਈ ਇਸ਼ੂਜ਼ ਜਿਹੜੇ ਆ ਸਰਪ੍ਰਾਈਜ਼ਿੰਗ ਹੈ ਕਿ ਆਲਮੋਸਟ ਮੇਰੇ ਦਿਮਾਗ 'ਚ ਇਹ ਸੀਗਾ ਵੀ ਇਟਸ ਅ ਰਿਐਲਿਟੀ ਨਾਓ, ਸਰੀ ਪੁਲਿਸ ਐਂਡ RCMP ਵਿਲ ਬੀ ਲੀਵਿੰਗ ਸ਼ੋਰਟਲੀ। ਬਟ ਜਦੋਂ ਹੁਣ ਆਪਣੀ ਗੱਲਬਾਤ ਤੁਸੀਂ ਸੁਣ ਰਹੇ ਆ, ਤੁਸੀਂ ਵੀ ਕਾਲ ਕਰਕੇ ਪਰਮ ਨੂੰ ਕੁਐਸਚਨ ਪੁੱਛ ਸਕਦੇ ਆ। ਸੋ ਅਨਦਰ ਥਿੰਗ ਇਜ਼ ਪਰਮ,
is a contract between government, municipality, and RCMP. So according to the briefing notes that I have, that contract is pretty much ended actually. So ਉਹ ਹੁਣ ਬਿਨਾਂ contract ਤੋਂ ਹੀ ਚੱਲ ਰਿਹਾ ਜਿਹੜੀ RCMP is operating without a contract? Yeah, ਮੈਂ ਥੋੜਾ ਜਿਹਾ ਸਿੰਪਲੀਫਾਈ ਕਰ ਦਿੰਦਾ। ਇੱਕ 10 ਕੰਟਰੈਕਟ ਹੁੰਦੇ ਆ RCMP ਦੇ with municipality under 5,000 population, over 5,000, ਬਾਕੀ province ਦੇ ਨਾਲ ਉਹਨਾਂ ਦੀ agreement ਹੁੰਦੀ ਆ। ਉਹ ਜੇ dissolve ਹੋ ਗਏ, ਉਹ Surrey ਨੇ already ਆਪਣਾ request ਪਾਤੀ ਪਈ ਇਹਨੂੰ dissolve ਕਰ ਦਿਓ, right? Fine, ਉਹ dissolve ਹੋ ਗਿਆ। but however ਹਾਲੇ province ਨੇ federal government ਨੂੰ, federal police service ਨੂੰ ਨਹੀਂ ਕਨਫਰਮ ਕੀਤਾ ਵੀ ਇਹ dissolved contract ਹੋ ਗਿਆ। ਸੋ ਲੀਗਲ obligations ਵੀ ਹਾਲੇ ਇਹਦੀਆਂ ਹੁੰਦੀਆਂ ਆ, ਰਾਈਟ? ਬਟ ਉਹ ਵੀ ਉਦੋਂ ਹੀ ਹੋਊਗਾ ਜਦੋਂ ਇਹ ਸਾਰੇ ਰਿਕੁਆਇਰਮੈਂਟਸ ਜਿਹੜੀਆਂ ਇਹਨਾਂ ਨੇ ਕਹੇ ਆਊਟਲਾਈਨ ਕੀਤੇ ਆ ਵੀ ਜਿੱਥੇ ਤੱਕ ਮਿਨਿਸਟਰੀ ਸੈਟਿਸਫਾਈ ਹੋ ਜੂਗੀ ਪ੍ਰੋਵਿੰਸ ਦੇ ਵਿੱਚ, ਰਾਈਟ? ਜੇ ਸਾਰੇ ਸਟੈਪਸ ਹਾਲੇ ਮੀਟ ਹੋ ਗਏ ਫਿਰ ਹੀ ਉਹ ਅਫੀਸ਼ੀਅਲੀ ਫਿਨਿਸ਼ ਹੋਊਗਾ ਕੰਮ। ਉਹ ਫਿਰ ਨੋਟੀਫਾਈ ਕਰੂਗੇ ਫੈਡਰਲ ਗਵਰਨਮੈਂਟ ਨੂੰ। ਸੋ ਦੈਟਸ ਵਾਈ ਹਾਲੇ ਤੱਕ ਇਹ ਕੰਪਲੀਟ ਨਹੀਂ ਹੋਇਆ, ਰਾਈਟ? ਸੋ ਜਿਹੜੀ ਨੈਸ਼ਨਲ ਪੁਲਿਸ ਫੈਡਰੇਸ਼ਨ ਹੈ NPF ਜਿਹਨੂੰ ਤੁਸੀਂ ਰੈਪਰੈਜ਼ੈਂਟ ਕਰਦੇ, it's just like a union for RCMP officers? Yes. Yeah. And they negotiate the terms and agreements. There are also a party, ਇਹ ਵੀ party ਹੈਗੀ agreements, because ਇਹਨਾਂ ਨੇ negotiate ਕਰਨਾ ਹੈ RCMP ਲਈ? No, ਉਹ ਨੈਸ਼ਨਲ ਪੁਲਿਸ ਫੈਡਰੇਸ਼ਨ ਦਾ ਰੋਲ ਹੈਗਾ ਆ ਆਪਣੇ ਆਫਿਸਰਸ ਲਈ ਉਹਨਾਂ ਦੇ ਕੰਟਰੈਕਟਸ ਨੂੰ ਨੈਗੋਸ਼ੀਏਟ ਕਰਨਾ। ਇਹ ਜਿਹੜੀ ਨੈਗੋਸ਼ੀਏਸ਼ਨ ਇਟਸ ਬਿਟਵੀਨ the federal police, RCMP, and the city and the province. So it's a little bit different there. Oh, अच्छा। Okay, so municipality, provincial government, ਉਹਨਾਂ ਨੇ initial ਜਿਹੜੀ go ahead ਦੇਤੀ ਸੀ, then ਦੇ ਜਿਹੜਾ ਆਪਣੇ ਪੁਲਿਸ ਬੋਰਡ ਹੈ ਉਹ ਵੀ provincially appointed ਹੁੰਦਾ ਹੈ majority of it, so ਉਹ appointed ਹੋ ਗਿਆ। so ਇਹ ਜਿਹੜੇ steps ਹੈਗੇ ਆ, isn't it the steps forward for local police yet? It is a steps forward, but they're initial steps. They're saying it's a done deal. The issue right now is they're saying it's completed, finished. But hale satisfaction ਕਿਸੇ ਤੱਕ ਇਹਦੀ ਕੋਈ ਗੱਲ ਹਾਲੇ ਫਿਨਿਸ਼ ਨਹੀਂ ਹੋਈ ਜਿੱਥੇ ਤੱਕ ਇਹ ਡਨ ਡੀਲ ਹੈਗਾ ਆ। ਸੋ ਸਾਡਾ ਰੋਲ ਇੱਥੇ ਇਸ ਵੇਲੇ ਹੈਗਾ ਆ ਹੁਣ ਇਹ ਜਿਹੜੇ ਸਵਾਲ ਜਿਹੜੇ ਉੱਠ ਰਹੇ ਆ ਵੀ ਇਹ ਕਿੱਦਾਂ ਪੁਲਿਸ ਗਾਹਾਂ ਮੂਵ ਫੋਰਵਰਡ ਹੋਊਗੀ। ਅਸੀਂ in a way we're trying to get some more facts on how is this going to happen. So I think ਇਹ important role ਸਾਡਾ ਇਹ ਆ ਵੀ ਜਿਹੜਾ ਇਹ ਇਸ ਵੇਲੇ ਜਿਹੜਾ ਡਿਬੇਟ ਚੱਲ ਰਿਹਾ ਆ ਵੀ ਉਹਦੇ ਵਿੱਚ ਆਪਾਂ ਨੂੰ ਇਹ ਇਸ਼ੂਜ਼ ਜਿਹੜੇ ਖੜੇ ਹੋ ਰਹੇ ਆ ਇਸ ਵੇਲੇ ਵੀ ਉਹਨਾਂ ਦਾ ਕੋਈ ਜਵਾਬ ਤਾਂ ਮਿਲੇ। ਸੋ ਜਿਹੜੀ ਆਪਾਂ ਦੇਖੋ ਆਪਣੇ ਸਰੀ ਦੇ ਵਿੱਚ ਰੈਜ਼ੀਡੈਂਟਸ ਨੂੰ ਅੱਛੀ ਪੁਲਿਸ ਚਾਹੀਦੀ ਆ। Of course, doesn't matter what uniform they're wearing. So if in fact we can find a way pay ਜਿਹੜੇ answers ਦੀ ਲੋੜ ਆਪਾਂ ਨੂੰ ਇਸ ਵੇਲੇ ਹੈਗੀ ਆ ਜੇ ਉਹ ਆਪਾਂ ਨੂੰ ਮਿਲ ਜਾਣ ਫਿਰ ਆਪਾਂ ਦੇਖ ਸਕਦੇ ਹਾਂ ਵੀ ਇਹ ਅਸਲੀ ਵਾਇਬਲ ਹੈ, ਇਹ ਚੰਗਾ ਰਸਤਾ ਆ ਆਪਣੇ ਲਈ ਜਾਂ ਆਪਾਂ ਹਾਲੇ ਸੋਚ ਸਮਝ ਕੇ ਇਹ ਡਿਸੀਜਨ ਬਣਾਈਏ ਐਜ਼ ਅ ਰੈਜ਼ੀਡੈਂਟਸ। ਸੋ in other words, just for a clarification, ਇਹ ਵੀ ਹੋ ਸਕਦਾ ਵੀ ਇਹ ਸਾਰਾ ਕੁਝ ਕੈਂਸਲ ਵੀ ਹੋ ਸਕਦਾ? ਹਾਂਜੀ, ਜਿੱਦਾਂ ਮੈਂ ਪਹਿਲਾਂ ਕਹਿ ਕੇ ਹਟਿਆ ਜੇ ਇਹ ਰਿਕੁਆਇਰਮੈਂਟਸ ਜਿਹੜੀ ਆਊਟਲਾਈਨ ਹੋ ਚੁੱਕੀਆਂ ਆ ਆਪਣੇ ਓਪੋ ਰਿਪੋਰਟ ਦੇ ਵਿੱਚ ਮਿਨਿਸਟਰੀ ਦੀ ਆਊਟਲਾਈਨਸ ਜੋ ਹੈਗੇ ਆ ਜੇ ਉਹ ਨਹੀਂ ਮੀਟ ਹੁੰਦੇ it can easily just be cancelled. ਸੋ ਥੋੜਾ ਜਿਹਾ ਪਰਮ ਜਿਹੜਾ ਵੋਲੀ ਓਪਲ ਦੀ ਇਹਨਾਂ ਨੇ ਜਿਹੜੀ ਰਿਪੋਰਟ ਹੈਗੇ ਉਸ ਦੇ ਬਾਰੇ ਥੋੜਾ ਜਿਹਾ ਦੱਸੋ, ਕੀ ਫਾਈਂਡਿੰਗਸ ਨਿਕਲ ਕੇ ਆਈਆਂ? ਉਹਨਾਂ ਦੇ ਕੀ ਫਾਈਂਡਿੰਗਸ ਇਹੀ ਸੀ ਬਈ ਪਹਿਲਾਂ ਲੈਟ ਮੀ ਇੰਟਰਰਪਟ ਯੂ ਐਂਡ ਟੇਕ ਦਿਸ ਕੁਐਸਚਨ ਦੈਨ ਵੀ ਵਿਲ ਗੈਟ ਬੈਕ ਟੂ ਦੈਟ। ਸ਼ੋਰ। ਹਾਂਜੀ ਕਾਲਰ ਤੁਸੀਂ ਲਾਈਨ ਤੇ ਹੋ ਜੀ। ਹਾਂਜੀ ਮੈਂ ਇਹਨਾਂ ਨੂੰ ਪੁੱਛਣਾ ਸੀਗਾ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਚੱਲ ਰਹੀ ਹੈ ਜੀ ਵੀ RCMP ਕਿ ਸਾਰੀ ਪੁਲਿਸ ਤੇ RCMP ਦਾ ਕੀ ਸਟੇਟਸ ਹੈ? ਬਿਕੋਜ਼ ਜਿੱਦਾਂ ਹੁਣ ਕਹਿੰਦੇ ਨੇ ਵੀ ਖਰਚਾ ਬਹੁਤ ਹੁੰਦਾ ਹੈ ਜੀ RCMP ਨੂੰ ਰੱਖਣ ਦਾ ਜਾਂ ਸਮਥਿੰਗ ਲਾਈਕ ਦੈਟ, ਤੇ ਵੀ ਜੇ RCMP ਅੱਗੋਂ ਵੀ ਆ ਜਾਂਦੀ ਹੈ ਤੇ ਫਿਰ ਖਰਚਾ ਤਾਂ ਮੇਰੀ ਹੋਣਾ ਹੀ ਹੋਣਾ। ਮੈਨੂੰ ਮਤਲਬ ਉਹੀ ਹੈ ਵੀ ਕਨਫਿਊਜ਼ਨ ਹੈ ਵੀ ਕੀ ਚੱਲ ਰਿਹਾ ਹੈ, ਥੋੜਾ ਕਲੀਅਰ ਕਰੋ ਮਿਸਟਰ ਬੇਟਸ। ਹਾਂਜੀ, ਥੈਂਕ ਯੂ ਕਾਲਰ ਤੁਹਾਡੇ ਕੁਐਸਚਨ ਲਈ। ਇਟਸ
ਜੇ ਤੁਸੀਂ ਦੇਖੋ ਇਸ ਵੇਲੇ RCMP ਦੇ ਆਲਰੇਡੀ ਇਨਫਰਾਸਟ੍ਰਕਚਰ ਬਣਿਆ ਚੁੱਕਿਆ ਹੈ, ਆਪਣੇ ਬਿਲਡਿੰਗਸ ਆਇਆ, ਆਪਣੀ ਫੋਰੈਂਸਿਕ ਲੈਬ ਆ। ਹੁਣ ਜੇ ਆਪਾਂ, ਮੈਂ ਐਗਜ਼ਾਮਪਲ ਤੁਹਾਨੂੰ ਦਿੰਦਾ, ਜੇ ਆਪਣੇ ਕੋਈ ਵੀ ਇਨਵੈਸਟੀਗੇਸ਼ਨ ਹੁੰਦਾ ਉਹਦੇ ਮਿਲੀਅਨਸ ਆਫ ਡਾਲਰ ਉਹ ਤਾਂ ਖਰਚ ਹੁੰਦਾ ਆ ਇਨਵੈਸਟੀਗੇਸ਼ਨ ਸ਼ੁਰੂ ਕਰਨ ਲਈ। ਉਹਦੇ ਲਈ ਲੈਬ ਚਾਹੀਦੇ ਆ, ਜੋ ਵੀ ਰਿਸੋਰਸਿਸ ਹੈ ਉਹ ਆਲਰੇਡੀ ਹੈਗੇ ਆ। ਜੇ ਆਪਾਂ ਹੁਣ ਕਹੀਏ ਵੀ ਸਰੀ ਪੁਲਿਸ ਸਰਵਿਸ ਨੇ ਕੋਈ ਵੀ ਇਸ਼ੂ, ਕੋਈ ਹਾਦਸਾ ਹੁੰਦਾ ਜਾਂ ਉਹਨੂੰ ਇਨਵੈਸਟੀਗੇਟ ਕਰਨਾ, ਉਹਨਾਂ ਨੇ ਫਿਰ ਇਨਵੈਸਟੀਗੇਸ਼ਨ ਦੇ ਲਈ ਜਿਹੜੀਆਂ ਉਹਨਾਂ ਨੂੰ ਚੀਜ਼ਾਂ ਰਿਸੋਰਸਿਸ ਚਾਹੀਦੀਆਂ ਉਹ ਕਿੱਥੋਂ ਆਉਗੀਆਂ? ਉਹ ਜੇ ਗਰਾਊਂਡ ਅਪ ਤੋਂ ਮੁੜ ਕੇ ਸ਼ੁਰੂ ਕਰੂਗੇ, ਉਹ ਇਨਵੈਸਟਮੈਂਟ ਦੀ ਲੋੜ ਹੋਊਗੀ, ਮਿਲੀਅਨਸ ਐਂਡ ਮਿਲੀਅਨਸ ਡਾਲਰ। ਉਹਨਾਂ ਕੋਲ ਲੈਬ ਹੀ ਹੈ ਨਹੀਂ, ਇਨਫੋਰਮੇਸ਼ਨ ਸਿਸਟਮ ਸ਼ੇਅਰਿੰਗ ਹੀ ਨਹੀਂ ਹੈਗੀ। ਸੋ ਖਰਚੇ ਦੀ ਜਿਹੜੀ ਗੱਲ ਹੈ, ਇਸ ਐਕਚੁਅਲੀ ਬਹੁਤ ਵੱਡਾ ਪੀਸ ਇਹ ਹੈਗਾ, ਕਰਕੇ ਹੁਣ ਆਪਾਂ ਨੂੰ ਪਤਾ ਆ ਇਹ ਖਰਚਾ ਤਾਂ ਆਪਣੇ ਰੈਜ਼ੀਡੈਂਟਸ ਦੇ ਪਾਕਟਸ ਤੋਂ ਆਊਗਾ, ਰਾਈਟ? ਸੋ ਹੋਰ ਜੇ ਆਪਾਂ ਇਹਨੂੰ ਬ੍ਰੇਕ ਡਾਊਨ ਜ਼ਿਆਦਾ ਕਰੀਏ, ਇਹਦੇ ਕਈ ਹੋਰ ਵੀ ਇਸ਼ੂਜ਼ ਇਹਦੇ ਅਰਾਊਂਡ ਇਹ ਵੀ ਹੈਗੇ ਆ ਵੀ ਐਕਚੁਅਲ ਪੁਲਿਸ ਆਫਸਰਸ ਦੀ ਜਿਹੜੀ ਭਰਤੀ ਕਰਨ ਦਾ ਕਾਸਟ ਆ, ਉਹਨਾਂ ਦੀ ਟ੍ਰੇਨਿੰਗ ਦਾ ਕਾਸਟ ਆ, ਉਹ ਵੀ ਕਿਤੇ ਪੈਸੇ ਆਉਣੇ ਚਾਹੀਦੇ ਆ। ਸੋ ਇਸ ਵੇਲੇ ਆਲਰੇਡੀ ਆਪਣੇ ਕੋਲ ਲੈਟਸ ਸੇ ਟ੍ਰੇਨਡ ਹੈਗੇ ਆ 800 ਤੋਂ ਜ਼ਿਆਦਾ ਆਫਿਸਰ। ਜਿਹੜੀ ਪ੍ਰਪੋਜ਼ਲ ਇਸ ਵੇਲੇ ਆਪਾਂ ਨੂੰ ਆਪਣੇ ਸਾਹਮਣੇ ਆਈ ਆ, ਇੰਨਾ ਹੀ ਆਪਾਂ ਨੂੰ ਪਤਾ ਵੀ 600 ਆਫਿਸਰ ਸਰੀ ਪੁਲਿਸ ਸਰਵਿਸ ਦੇ ਵਿੱਚ ਹੋਊਗੇ। ਸੋ ਉਹ ਵੀ ਘਟੂਗੇ, ਰਾਈਟ? ਸੋ ਇਹ ਸਾਰੇ ਖਰਚੇ ਕਾਫੀ ਫੈਕਟਰਸ। ਹਾਂਜੀ, ਕਾਲਰ ਤੁਸੀਂ ਲਾਈਨ ਤੇ ਹੋ ਜੀ। ਹੈਲੋ, ਪਿੱਛੇ ਮਿਊਜ਼ਿਕ ਥੋੜਾ ਜਿਹਾ ਹੌਲੀ ਕਰਕੇ ਤੁਸੀਂ 에ਅਰ ਤੇ ਹੋ ਜੀ। Anyways, music playing on the background. So yeah, so let's come back to the Mr. Wally Oppal ਜਿਹੜੀ ਰਿਪੋਰਟ ਹੈ ਉਹਦੇ ਬਾਰੇ ਥੋੜੀ ਜਿਹੀ ਆਪਾਂ ਗੱਲ ਕਰ ਰਹੇ ਸੀ, ਫਿਰ ਵਿੱਚੋਂ ਕਾਲਰ ਦਾ ਕੁਐਸਚਨ ਆ ਗਿਆ। ਸੋ ਉਹ ਰਿਪੋਰਟ ਦੇ ਵਿੱਚ ਕੀ ਫਾਈਂਡਿੰਗਸ? ਐਕਚੁਅਲੀ ਇਟਸ ਅ ਵੈਰੀ ਟਾਈਮਲੀ ਕੁਐਸਚਨ ਸੀ, ਕਰਕੇ ਵਾਲੀ ਉੱਪਲ ਸਾਹਿਬ ਦੀ ਰਿਪੋਰਟ ਦੇ ਵਿੱਚ ਉਹਨਾਂ ਨੂੰ ਮੈਂਡੇਟ ਦਿੱਤਾ ਗਿਆ ਸੀ ਵੀ ਇਹ ਟ੍ਰਾਂਜੀਸ਼ਨ ਕਿੱਦਾਂ ਹੋਊਗੀ, ਕੀ ਚੀਜ਼ਾਂ ਦੀ ਲੋੜ ਹੈ, ਆਪਾਂ ਨੂੰ ਕਿੰਨਾ ਸਟਾਫ ਚਾਹੀਦਾ, ਕੀ ਆਪਣੇ ਚੀਫ ਅਸਾਈਨਮੈਂਟਸ ਕਿਹੜੇ ਖਾਸ ਹੋਣਗੇ, ਇਹਦੀ ਆਪਰੇਸ਼ਨਲ ਮੈਨੇਜਮੈਂਟ ਕਿੱਦਾਂ ਹੋਊਗੀ, ਰਾਈਟ? ਨਾ ਇਹਦੇ ਵਿੱਚ ਕਾਸਟ ਲਾਈਨ ਬਾਈ ਲਾਈਨ ਕੋਈ ਕਾਸਟ ਨਹੀਂ ਸੀ, ਜਿਹਨੂੰ ਆਪਾਂ ਫੀਜ਼ੀਬਿਲਿਟੀ ਰਿਪੋਰਟ ਕਹਿੰਦੇ ਹਾਂ, ਉਹ ਕਾਸਟਿੰਗ ਮਿਸਿੰਗ ਸੀ। ਸੋ ਦੈਟਸ ਵੇਅਰ, ਪਰ ਉਹ ਉਹਨਾਂ ਦੀ ਮੈਂਡੇਟ ਦੇ ਵਿੱਚ ਨਹੀਂ ਸੀ। ਉਹਨਾਂ ਨੂੰ ਇਹ ਟਾਸਕ, ਦੈਟਸ ਦ ਮੇਨ ਆਈ ਥਿੰਕ ਫੰਡਾਮੈਂਟਲ ਇਸ਼ੂ ਨਾਓ, ਬਿਕਾਜ਼ we can talk about to transition into a police service, and we can say we have officers, we need a chief, we need this kind of administration and all these things. ਉਹ ਤਾਂ ਆਪਾਂ ਨੂੰ ਪਤਾ, ਜਿਹੜਾ ਵੀ ਕੋਈ ਆਪਾਂ ਬਿਜ਼ਨਸ ਜਾਂ ਕੋਈ ਆਰਗੇਨਾਈਜੇਸ਼ਨ ਸ਼ੁਰੂ ਕਰਨਾ, ਉਹ ਤਾਂ ਆਪਾਂ ਨੂੰ ਪਤਾ ਵੀ ਆਹ ਲੋੜ ਆ। ਵਾਲੀ ਉੱਪਲ ਸਾਹਿਬ ਦੀ ਐਕਸਪੀਰੀਅੰਸ ਜਸਟਿਸ ਸਾਈਡ ਤੋਂ ਹੈਗੀ ਆ, ਸੋ he is a very respectable guy for the role to give that advice. But when it came to the end, then there was so many questions ਵੀ ਇਹਦਾ ਖਰਚਾ ਕਿੰਨਾ ਹੋਣਾ, ਉਹ ਹੈ ਨਹੀਂ ਵਿੱਚ। ਹਾਂਜੀ, ਕਾਲਰ ਤੁਸੀਂ ਲਾਈਨ ਤੇ। ਹਾਂਜੀ ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ। ਬੈਂਸ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਫੋਨ ਕੀਤਾ, ਹੋਲਡ ਤੇ ਚਲਾ ਗਿਆ। ਮੈਂ ਤੁਹਾਨੂੰ ਕਹਿਣਾ, ਇਹ ਨਾ ਸਾਰੇ ਬੰਦੇ ਕਨਫਿਊਜ਼ ਨੇ ਕਿ ਕੀ ਸਰੀ RCMP ਤੇ RCMP ਚੱਲੀ ਕੀ ਜਾਂਦੀ। ਮੇਰਾ ਮੰਨਣਾ ਹੈ ਆਪਾਂ ਟੈਕਸ ਪੇਅਰ ਦੀ ਪੈਸੇ ਐਵੇਂ ਇਨਵੈਸਟ ਕਰੀ ਜਾਂਦੇ, ਐਵੇਂ ਖਰਾਬ ਕਰੀ ਜਾਂਦੇ। ਕੁਛ ਦਿਨ ਪਹਿਲਾਂ ਅਸੀਂ ਤੁਹਾਡਾ ਸ਼ੋਅ ਪਹਿਲਾਂ ਵੀ ਦੇਖਿਆ ਸੀ, ਸਾਂਝੇ ਤੇ ਪਰਮ ਜੀ ਆਏ ਹੋਏ ਸੀ, ਗੱਲ ਕੀਤੀ, ਦੱਸਿਆ ਉਹਨਾਂ ਨੇ ਤੁਸੀਂ ਨਾ ਸਿੱਧੂ ਸਾਹਿਬ ਐਜੂਕੇਟ ਕਰੋ ਸਰੀ ਵਾਲਿਆਂ ਨੂੰ, ਭੰਗ ਭੂਸੇ ਪਾਏ ਹੋਏ ਨੇ ਸਾਰੇ ਦੇ ਸਾਰੇ, ਕਿਸੇ ਨੂੰ ਕੁਛ ਨਹੀਂ ਪਤਾਗਾ, ਏਦਾਂ ਹੀ ਜਿੱਧਰ ਮੂੰਹ ਚੱਕਿਆ ਤੁਰ ਪਏ ਨੇ। ਮੈਨੂੰ ਗੱਲ ਬੜੀ ਵਧੀਆ ਲੱਗੀ, ਕਿਉਂ ਅਸੀਂ ਪੈਸੇ ਖਰਚੀਏ, ਇੱਕ ਪੈਨੀ ਟੈਕਸ ਪੇ ਦੀ ਸਾਨੂੰ ਸੋਚ ਸਮਝ ਕੇ ਇਨਵੈਸਟ ਕਰਨੀ ਚਾਹੀਦੀ ਹੈ, ਹੋਰ ਪਾਸੇ ਡਿਵੈਲਪਮੈਂਟ ਕਰੀਏ ਸਾਡੀ। ਹਾਂਜੀ, ਤਾਈ ਆਪਣੇ ਭਾਈ ਸਾਹਿਬ, ਹਾਂਜੀ ਐਜੂਕੇਟ ਕਰੋ ਇਹੋ ਜਿਹੇ ਸ਼ੋਅ ਨਾ। ਪਰਮ ਜੀ ਤੁਸੀਂ ਆਓ, ਸਾਨੂੰ ਦੱਸੋ, ਸਾਨੂੰ ਪਤਾ ਹੀ ਕੁਛ ਨਹੀਂ, ਪੋਸਟਰ ਲਾ ਦਿੰਦੇ ਨੇ ਕਿਤੇ ਵੀ। ਹਾਂਜੀ we need this, we need this।
ਇਹ ਚੀਜ਼ਾਂ ਜ਼ਰੂਰੀ ਨੇ, ਜਾਗਰੂਕ ਕਰਨਾ, ਲੋਕਾਂ ਨੂੰ ਦੱਸਣਾ ਕਿ ਭਾਈ ਆਹ ਚੀਜ਼ ਸਹੀ ਹੈ, ਆਹ ਮਾੜੀ ਹੈ, ਤੁਹਾਨੂੰ ਡਿਫਰੈਂਸ਼ੀਏਟ ਕਰਨਾ ਪੈਣਾ, ਤਾਂ ਹੀ ਪਤਾ ਲੱਗੂ। ਹਾਂਜੀ, ਥੈਂਕ ਯੂ। ਹਾਂਜੀ, ਇਹ ਭਾਜੀ ਤੁਹਾਡੀ ਕੁਐਸਚਨ ਜਿਹੜੇ ਤੁਹਾਡੇ ਐਕਚੁਅਲੀ ਜਿਹੜੀ ਤੁਸੀਂ ਰਿਕੁਐਸਟ ਕੀਤੀ ਆ ਵੀ ਦੱਸੋ, ਇਹ ਬਹੁਤ ਆਪਾਂ ਨੂੰ ਇੰਪੋਰਟੈਂਟ ਗੱਲ ਆ। ਆਪਾਂ ਦੇਖੋ ਕਮਿਊਨਿਟੀ ਦੇ ਹਿਸਾਬ ਨਾਲ ਆਪਾਂ ਸਾਰੇ ਜਣੇ ਆਪਾਂ ਆਈ ਵਾਜ਼ ਰੇਜ਼ਡ ਦ ਸੇਮ ਵੇ ਇਨ ਆਪਣੇ ਘਰਾਂ ਦੇ ਵਿੱਚ ਆਪਾਂ ਜੋ ਵੀ ਕੋਈ ਡਿਸੀਜਨ ਬਣਾਉਂਦੇ ਆ ਆਪਾਂ ਸੋਚ ਸਮਝ ਕੇ ਬਣਾਉਂਦੇ ਆ। ਸੋ ਆਪਾਂ ਨੂੰ ਲੋੜ ਕੀ ਆ, ਆਪਣੀ ਆਸ ਆ। ਮੈਂ ਤੁਹਾਨੂੰ ਦੱਸਦਾ ਵੀ ਆਪਾਂ ਕੋਈ ਵੀ ਇਸ਼ੂ ਜਿਹੜਾ ਹੈਗਾ ਆ ਇਹ ਪੁਲਿਸ ਤੱਕ ਨਹੀਂ ਪਹੁੰਚਣਾ ਚਾਹੀਦਾ। ਕੋਈ ਆਪਣੇ ਬੱਚੇ ਆ ਉਹਨਾਂ ਨੂੰ ਪਹਿਲਾਂ ਬਚਾਉਣਾ ਚਾਹੀਦਾ, ਪ੍ਰੀਵੈਂਸ਼ਨ ਦੀ ਲੋੜ ਆ। ਆਪਣੀ ਮੰਗ ਐਕਚੁਅਲੀ ਇਸ ਵੇਲੇ ਸਹੂਲਤਾਂ ਦੀ ਲੋੜ ਆ ਆਪਾਂ ਨੂੰ। ਜੇ ਕੋਈ ਵੀ ਆਪਾਂ ਸਿਟੀ ਦੇਖੋ ਨਾਰਥ ਅਮਰੀਕਾ ਦੇ ਵਿੱਚ, ਜੇ ਆਪਾਂ ਕ੍ਰਾਈਮ ਦੀ ਗੱਲ ਕਰ ਰਹੇ ਹਾਂ, ਆਪਾਂ ਤਾਂ ਕਹਿੰਦੇ ਆਪਾਂ ਚਾਹੁੰਦੇ ਵੀ ਕੋਈ ਆਪਣੀ ਪਬਲਿਕ ਸੇਫਟੀ ਇੱਥੇ ਹੋਣੀ ਚਾਹੀਦੀ ਹੈ ਸਰੀ ਦੇ ਵਿੱਚ, ਆਪਣਾ ਕ੍ਰਾਈਮ ਘਟਣਾ ਚਾਹੀਦਾ ਆ। ਸੋ ਇਹਦਾ ਇਹ ਨਹੀਂ ਮਤਲਬ ਵੀ ਆਪਾਂ ਪੁਲਿਸ ਚੱਕ ਕੇ ਹੋਰ ਹੀ ਬੁਲਾਏ ਪੁਲਿਸ। ਆਪਾਂ ਨੂੰ ਐਕਚੁਅਲੀ ਮੰਗ ਆਪਣੀ ਹੋਣੀ ਚਾਹੀਦੀ ਹੈ ਵੀ ਸਹੂਲਤਾਂ ਦੀ ਜ਼ਿਆਦਾ ਲੋੜ ਆ ਆਪਾਂ ਨੂੰ। ਫਿਰ ਜੇ ਸਹੂਲਤਾਂ ਦੀ ਜ਼ਿਆਦਾ ਲੋੜ ਆ ਆਪਾਂ ਨੂੰ ਧਿਆਨ ਉੱਥੇ ਦੇਣਾ ਚਾਹੀਦਾ, ਪੈਸੇ ਉੱਥੇ ਦੇਣੇ ਚਾਹੀਦੇ ਆ। ਸੋ ਸਹੂਲਤਾਂ ਮੈਂ ਹੁਣ ਦੇਖੋ ਤੁਸੀਂ ਆਪਾਂ ਮੋਰ ਦੈਨ 15 ਸਾਲ ਮੈਂ BC ਗਵਰਨਮੈਂਟ ਲਈ ਕੰਮ ਕੀਤਾ ਜਦੋਂ ਅਸੀਂ ਇੰਟੀਗ੍ਰੇਟਿਡ ਗੈਂਗ ਟਾਸਕ ਫੋਰਸ ਦੀ ਕਮਿਊਨਿਟੀ ਨੇ ਮੋਰੇ ਆ ਕੇ ਸਾਰੇ ਗੁਰਦੁਆਰੇ ਸੁਸਾਇਟੀਜ਼ ਆਪਣੇ ਜਿਹੜੇ ਸੰਸਥਾਵਾਂ ਜਿਹੜੀਆਂ ਬਣੀਆਂ ਆਲਰੇਡੀ ਜਿਹੜੇ ਸਹੂਲਤਾਂ ਦਿੰਦੀਆਂ ਆਲਰੇਡੀ, ਖਾਸ ਕਰਕੇ ਫਿਕਸ ਐਂਡ ਬਿਗ ਆਪਣੇ ਜਿਹੜੇ ਖਾਸ ਬਿਗ ਕੰਟਰੀਬਿਊਟਰ ਹੈਗੇ ਆ, ਸਾਰੇ ਜਣਿਆਂ ਨੇ ਇਕੱਠੇ ਪੁਲਿਸ ਆਪਣੇ ਸੋਲੀਸਿਟਰ ਜਨਰਲ ਅਟਾਰਨੀ ਜਨਰਲ ਦੇ ਨਾਲ ਬੈਠ ਕੇ ਮੰਗ ਕੀਤੀ ਸੀ ਉਦੋਂ ਵੀ ਗੈਂਗ ਟਾਸਕ ਫੋਰਸ ਬਣਾਓ। ਹੁਣ ਉਹ ਗੈਂਗ ਟਾਸਕ ਫੋਰਸ ਆਪਣੇ $70 ਮਿਲੀਅਨ ਦੀ ਬਿਲਡਿੰਗ ਦੇ ਵਿੱਚ ਇੱਥੇ ਹੀ ਸਰੀ ਦੇ ਵਿੱਚ ਗ੍ਰੀਨ ਟਿੰਬਰਸ ਦੇ ਵਿੱਚ ਆਪਰੇਟ ਕਰ ਰਹੇ ਆ। ਉੱਥੇ ਆਪਣੀ ਫੋਰੈਂਸਿਕਸ ਲੈਬ, ਇਨਵੈਸਟੀਗੇਟਿਵ ਲੈਬ ਆ, ਉੱਥੇ ਆਪਣੇ ਆਈਹਿਟ ਆਈਕॉर ਸਾਰੀਆਂ ਡਿਪਾਰਟਮੈਂਟਸ ਇਕੱਠੀਆਂ ਉੱਥੇ ਹੈਗੀਆਂ ਆ। ਸੋ ਇਹ ਬਹੁਤ ਵੱਡੀ ਇਨਵੈਸਟਮੈਂਟ ਹੋ ਚੁੱਕੀ ਆ ਜਸਟ ਦੇਅਰ। ਸੋ ਉਸ ਤੋਂ ਬਾਅਦ ਆਪਣੀ ਫਿਰ ਕੀ ਸੀ, ਕਮਿਊਨਿਟੀ ਨੇ ਰਲ ਕੇ ਮਿਲ ਕੇ ਜਿੱਥੇ ਆਪਾਂ ਨੂੰ ਲੋੜ ਸੀ ਬੱਚਿਆਂ ਨੂੰ ਬਚਾਉਣ ਲਈ ਜਾਂ ਖਾਸ ਕਰਕੇ ਗੈਂਗ ਦਾ ਪ੍ਰੋਗਰਾਮ ਜਿਹੜੇ ਹੈਗੇ ਆ, ਜਿਹੜਾ ਗੈਂਗ ਐਗਜ਼ਿਟ ਪ੍ਰੋਗਰਾਮ ਆ ਜਾਂ ਰੈਪ ਅਰਾਊਂਡ ਪ੍ਰੋਗਰਾਮ ਆ, 1-800 ਗੈਂਗ ਲਾਈਨ ਆ, ਡੋਮੈਸਟਿਕ ਵਾਇਲੈਂਸ ਦੇ ਇਸ਼ੂ, ਇਹ ਸਾਰੇ ਇਕੱਠੇ ਆਪਾਂ ਰਲ ਮਿਲ ਕੇ ਮੰਗ ਕੀਤੀ ਸੀ। ਇਹਨਾਂ ਦੀ ਸਹੂਲਤਾਂ ਦੀ ਲੋੜ ਸੀ, ਉਹ ਆਪਾਂ ਹਾਸਲ ਕੀਤੀਆਂ। ਸੋ ਗਾਹਾਂ ਆਪਾਂ ਨੂੰ ਇਹ ਹੁਣ ਸਟੱਡੀਜ਼ ਕਿੰਨੀਆਂ ਹੋ ਚੁੱਕੀਆਂ ਪਈ ਕੀ। ਸੋ ਪਰਮ ਸੌਰੀ ਟੂ ਇੰਟਰਪਟ ਯੂ, ਆਪਣੇ ਪਰਮ ਦਾ ਇਸ ਮੁੱਦੇ ਦੇ ਜਿਹੜਾ ਕਾਲਰ ਨੇ ਬਹੁਤ ਵਧੀਆ ਕੁਐਸਚਨ ਕੀਤਾ ਸੀ, ਇਹ ਸਾਡੀ ਗੱਲਬਾਤ ਜਾਰੀ ਰਹੂਗੀ ਕਿ ਇਹ ਜਿਹੜਾ ਕੁਐਸਚਨ ਹੈਗਾ ਉਹਨੂੰ ਐਡਰੈਸ ਕਰਨਗੇ। ਅਸੀਂ 4 ਮਿੰਟ ਦਾ ਕਮਰਸ਼ੀਅਲ ਬ੍ਰੇਕ ਲੈ ਕੇ ਪਰਤ ਕੇ ਆਉਂਦੇ ਹਾਂ। ਪਲੀਜ਼ ਸਟੇ ਟਿਊਨਡ ਇਨ। ਸੋ ਇਸੇ ਤਰ੍ਹਾਂ ਹੀ RCMP ਵਰਸਸ ਲੋਕਲ ਪੁਲਿਸ ਜਿਹੜੀ ਸਰੀ ਦੀ ਹੈ ਉਹ ਸਾਡੀ ਗੱਲਬਾਤ ਚੱਲਦੀ ਰਹੂਗੀ। ਪਰਮ ਬੇਂਸ ਜਿਹੜੇ ਕਿ ਨੈਸ਼ਨਲ ਪੁਲਿਸ ਫੈਡਰੇਸ਼ਨ ਦੇ ਮੀਡੀਆ ਲੀਏਜ਼ਨ ਆਫੀਸਰ ਹੈ, ਉਹਨਾਂ ਨਾਲ ਆਪਣੀ ਗੱਲਬਾਤ ਚੱਲ ਰਹੀ ਹੈ। ਪਲੀਜ਼ ਸਟੇ ਟਿਊਨਡ ਇਨ, ਵੀ ਵਿਲ ਬੀ ਬੈਕ ਆਫਟਰ ਕਮਰਸ਼ੀਅਲ। ਸਤਿ ਸ਼੍ਰੀ ਅਕਾਲ ਐਂਡ ਵੈਲਕਮ ਬੈਕ ਟੂ CJ ਸਿੱਧੂ ਸ਼ੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਗੱਲ ਚੱਲ ਰਹੀ ਹੈ ਨੈਸ਼ਨਲ ਪੁਲਿਸ ਫੈਡਰੇਸ਼ਨ ਜਿਹਨਾਂ ਦੇ ਸ਼ੋਰਟ 'ਚ NPF ਦੇ ਮੀਡੀਆ ਲੀਏਜ਼ਨ ਆਫੀਸਰ ਪਰਮ ਬੇਂਸ, ਜਿਨ੍ਹਾਂ ਨੇ ਕਿ ਪਿਛਲੇ 14 ਸਾਲ BC ਲਿਬਰਲ ਗੌਰਮੈਂਟ ਦੇ ਦੌਰਾਨ ਵੀ ਮੀਡੀਆ ਆਫੀਸਰ ਦੇ ਤੌਰ 'ਤੇ ਇਹਨਾਂ ਨੇ ਕੰਮ ਕੀਤਾ ਆ ਅਤੇ ਕਾਫੀ ਇਹਨਾਂ ਦਾ ਕਮਿਊਨਿਟੀ ਦੇ ਵਿੱਚ ਇਨਵੋਲਵਮੈਂਟ ਹੈ। ਸੋ ਪਰਮ ਲਾਸਟ ਜਦੋਂ ਕਾਲਰ ਨੇ ਉਹ ਕੁਐਸਚਨ ਕੀਤਾ ਸੀਗਾ, ਆਪਾਂ ਕਮਰਸ਼ੀਅਲ ਬ੍ਰੇਕ ਕਰਕੇ ਉਹਨੂੰ ਇੰਟਰਪਟ ਕਰਨਾ ਪਿਆ। ਸੋ ਉੱਥੋਂ ਗੱਲਬਾਤ ਸ਼ੁਰੂ ਕਰੋ। ਜਿਹੜਾ ਕਾਲਰ ਦਾ ਬਹੁਤ ਸੋਹਣਾ ਕੁਐਸਚਨ ਸੀਗਾ ਵੀ ਜਿਹੜੀ ਇਹ ਟ੍ਰਾਂਜੀਸ਼ਨ ਹੋ ਰਹੀ ਹੈ ਇਹਦੇ ਵਿੱਚ ਕਲੈਰੀਫਿਕੇਸ਼ਨ ਕਿਉਂ ਨਹੀਂ ਹੈਗੇ। ਹਾਂਜੀ, ਉਹਨਾਂ ਦਾ ਕੁਐਸਚਨ ਐਕਚੁਅਲੀ ਬਹੁਤ ਐਕਸਲੈਂਟ ਕੁਐਸਚਨ ਤਾਂ ਸੀ ਵੀ ਕਹਿੰਦੇ ਵੀ ਆਪਾਂ ਨੂੰ ਲੋੜ ਕੀ ਚੀਜ਼ ਦੀ ਹੈ, ਰਾਈਟ। ਆਪਾਂ ਮੈਂ ਜਿੱਦਾਂ ਪਹਿਲਾਂ ਮੈਂਸ਼ਨ ਕੀਤਾ ਵੀ ਆਪਾਂ ਨੂੰ ਮੰਗ ਆਪਣੀ ਸਹੂਲਤਾਂ ਦੀ ਹੋਣੀ ਚਾਹੀਦੀ ਹੈ। ਜੇ ਵੀ ਆਪਾਂ ਕੋਈ ਨਾਰਥ ਅਮਰੀਕਾ ਦੇ ਵਿੱਚ ਸ਼ਹਿਰ ਦੇਖੋ ਜਿੱਥੇ ਸ਼ਾਇਦ ਕ੍ਰਾਈਮ ਜ਼ਿਆਦਾ ਆ, ਤਾਂ ਉਹਨਾਂ ਦੇ ਲੋਕਲ ਲੀਡਰਸ ਨਾਲ ਗੱਲਬਾਤ ਕਰੋ ਜਾਂ ਉਹਨਾਂ ਦੇ ਲੋਕਲ ਲੀਡਰਸ ਕੀ ਮੰਗ, ਉਹ ਕਹਿੰਦੇ ਵੀ ਸਾਡੇ ਕੋਲ ਸਰਵਿਸਿਜ਼ ਹੈ ਨਹੀਂ।
ਸੋ ਅਸਲੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਲਈ, ਕ੍ਰਾਈਮ ਨੂੰ ਟੈਕਲ ਕਰਨ ਲਈ ਆਪਾਂ ਨੂੰ ਸਹੂਲਤਾਂ ਦੀ ਲੋੜ ਆ। ਸੋ ਆਪਣੀ ਐਕਚੁਅਲੀ ਐਜ਼ ਅ ਕਮਿਊਨਿਟੀ ਮੰਗ ਜਿੱਦਾਂ ਪਹਿਲਾਂ ਵੀ ਸਟਰੋਂਗ, ਆਪਣੀ ਆਵਾਜ਼ ਬਹੁਤ ਸਟਰੋਂਗ ਆ। ਤਾਂ ਜਦੋਂ ਵੀ ਆਪਾਂ ਕੋਈ ਵੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਆ, ਆਪਾਂ ਇਕੱਠੇ ਹੋ ਕੇ ਆਪਾਂ ਇਸ਼ੂਜ਼ ਨੂੰ ਮੋੜੇ ਲਿਆ ਕੇ ਆਪਾਂ ਚੇਂਜ ਲਿਆਉਂਦੇ ਆ। ਐਂਡ ਇਸ ਟਾਈਮ ਆਪਾਂ ਨੂੰ ਸੇਮ ਥਿੰਗ ਇਕੱਠੇ ਹੋ ਕੇ ਆਪਾਂ ਨੂੰ ਚੇਂਜ ਲਿਆਉਣੀ ਚਾਹੀਦੀ ਹੈ ਵੀ ਸਹੂਲਤਾਂ ਦੀ, ਵੀ ਆਹ ਸਹੂਲਤਾਂ ਦੀ ਲੋੜ ਆ, ਨਾ ਕਿ ਵੀ ਪੁਲਿਸ ਨੂੰ ਪੁਲਿਸ ਨੂੰ ਚੱਕ ਕੇ ਹੋਰ ਪੁਲਿਸ ਲੈ ਆਓ। ਜਿਹੜੇ ਇਨਫੈਕਟ ਜਿਹੜੇ ਆਫਿਸਰਸ ਹੋਣਗੇ ਉਹ RCMP ਦੇ ਆਫਿਸਰ ਹੀ ਹੋਣੇ ਆ। ਐਂਡ ਕਹਿੰਦੇ ਵੀ ਟ੍ਰੇਨਿੰਗ ਵੀ ਤੁਸੀਂ ਕਰੋ, ਆਫਿਸਰ ਵੀ ਤੁਸੀਂ ਸਾਨੂੰ ਦਿਓ। ਸੋ what is really being changed? So that's a confusion, added confusion also. ਸੋ ਸਾਡੀ ਗੱਲ ਚੱਲ ਰਹੀ ਹੈ ਪਰਮ ਬੇਂਸ ਨਾਲ, ਸਾਡੀ ਫੋਨ ਲਾਈਨਸ ਓਪਨ ਹੈ, ਤੁਸੀਂ ਇਹਨਾਂ ਨੂੰ ਡਾਇਰੈਕਟ ਕੁਐਸਚਨ ਪੁੱਛ ਸਕਦੇ ਹੋ। ਗੱਲ ਸਾਡੀ ਚੱਲ ਰਹੀ ਹੈ ਲੋਕਲ ਪੁਲਿਸ ਵਰਸਸ RCMP। ਸੋ ਇਹ ਆਪਣੇ ਨੈਸ਼ਨਲ ਪੁਲਿਸ ਜਿਹੜੀ ਫੈਡਰੇਸ਼ਨ ਹੈ ਜਿਨ੍ਹਾਂ ਦੇ 20,000 ਮੈਂਬਰ ਹੈ ਅਤੇ ਉਹਨਾਂ ਨੂੰ ਇਹ ਰੈਪਰਜੈਂਟ ਕਰ ਰਿਹਾ ਐਜ਼ ਏ ਮੀਡੀਆ ਲੀਏਜ਼ਨ ਆਫਿਸਰ ਦੇ ਤੌਰ 'ਤੇ। ਸੋ ਪਰਮ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਮਿਊਨਿਟੀ ਇਨਵੋਲਵਮੈਂਟ, ਜਿਵੇਂ ਪਿਕਸ ਤਾਂ ਅਦਰ ਜਿਹੜੀਆਂ 11 ਆਰਗੇਨਾਈਜੇਸ਼ਨਾਂ ਹੈਗੀਆਂ, ਐਂਡ ਤੁਹਾਨੂੰ ਤਾਂ ਇਹਦੀ ਕਾਫੀ ਨੌਲੇਜ ਹੈ ਬਿਕੋਜ਼ 2004 ਦੇ ਵਿੱਚ ਤੁਸੀਂ ਉਹਦੇ 'ਚ ਇਨਵੋਲਵ ਸੀ ਜਦੋਂ ਰਾਊਂਡ ਟੇਬਲ ਹੋਇਆ ਸੀ ਲਾਅ ਇਨਫੋਰਸਮੈਂਟ ਏਜੰਸੀਜ਼ ਐਂਡ ਉਹਦੇ ਵਿੱਚ ਮਿਊਨਿਸਪੈਲਿਟੀਜ਼, ਪ੍ਰੋਵਿੰਸ਼ੀਅਲ ਗੌਰਮੈਂਟ, ਸਾਰਿਆਂ ਦਾ ਉਹਦੇ ਵਿੱਚ ਇਨਵੋਲਵਮੈਂਟ ਸੀ। ਅਤੇ ਉਦੋਂ ਜਦੋਂ ਇਹ ਆਪਣੇ ਗੈਂਗ ਟਾਸਕ ਫੋਰਸ ਜਦੋਂ ਉੱਭਰ ਕੇ ਆਈ ਹੈ ਉਹਦੇ ਵਿੱਚੋਂ, ਸੋ ਇਹ ਜਿਹੜੀ ਸੀਗੀ ਸੋ ਇੰਟੀਗ੍ਰੇਟਿਡ ਆਪਣੀ ਜਿਹੜੀ ਫੋਰਸ ਹੈਗੀ ਹੈ, ਸੋ ਉਹ ਜਿਹੜੀਆਂ ਆਰਗੇਨਾਈਜੇਸ਼ਨ ਹੈ ਉਹਨਾਂ ਆਰਗੇਨਾਈਜੇਸ਼ਨਾਂ ਦਾ ਕੀ ਬਣੂਗਾ? And this is a very good question. So ਉਹੀ ਆਰਗੇਨਾਈਜੇਸ਼ਨਸ ਜਿਹੜੀ ਜਿੱਦਾਂ ਹੁਣ ਮੈਂ ਕਹਿ ਕੇ ਹਟਿਆ, ਆਪਾਂ ਗੱਲਬਾਤ ਕਰਕੇ ਹਟੇ ਵੀ ਲੋੜ ਆਪਾਂ ਨੂੰ ਜ਼ਿਆਦਾ ਉਹਨਾਂ ਦੀ ਆ, ਉਹ ਚੱਲਦੇ ਕਿੱਦਾਂ ਆ? ਫੰਡਿੰਗ ਦੇ ਲੈਵਲ ਦੇ ਨਾਲ ਚੱਲਦੇ ਆ, ਰਾਈਟ? ਸੋ ਹੁਣ ਜੇ ਖਾਸ ਕਰਕੇ ਆਪਾਂ RCMP ਦੀ ਪਾਰਟਨਰਸ਼ਿਪ ਦੇ ਨਾਲ ਉਹ ਇਹ ਸਾਰੇ ਇਕੱਠੇ ਟੇਬਲ 'ਤੇ ਬਹਿ ਕੇ ਗੱਲਬਾਤ ਕਰਦੇ ਪਏ ਓਕੇ ਆਪਾਂ ਹੁਣ ਆਹ ਕ੍ਰਾਈਮ ਲੈਵਲ ਵੱਧ ਗਿਆ, ਇਸ ਮੇਬੀ ਪੈਡੀ ਕ੍ਰਾਈਮ, ਬ੍ਰੇਕ-ਇਨਸ ਜਾਂ ਯੂਥ ਦਾ ਕ੍ਰਾਈਮ ਵੱਧ ਗਿਆ ਜਾਂ ਕੋਈ ਹੋਰ ਵੀ ਚੀਜ਼, ਉਹਨਾਂ ਨੇ ਗੱਲਬਾਤ ਡਿਸਕਸ਼ਨ ਕੌਨਸਟੈਂਟਲੀ ਹੁੰਦੀ ਰਹਿੰਦੀ ਆ। ਦੇ ਮੀਟ ਆਲ ਦ ਟਾਈਮ। ਸੋ ਜੇ ਉਹਨਾਂ ਦੀ ਫੰਡਿੰਗ ਜਿਹੜੀ ਆਉਂਦੀ ਹੈ ਇਸ ਪ੍ਰੋਗਰਾਮਸ ਲਈ, ਖਾਸ ਕਰਕੇ ਕ੍ਰਾਈਮ ਪ੍ਰੀਵੈਂਸ਼ਨ ਪ੍ਰੋਗਰਾਮਸ ਲਈ, ਉਹ ਫੈਡਰਲੀ ਆਉਂਦੀ ਆ। ਜੇ ਆਪਾਂ ਲੈਟਸ ਸੇ ਆਹ ਪਾਰਟਨਰਸ਼ਿਪ ਫਿਨਿਸ਼ ਹੋ ਜਾਂਦੀ ਆ, ਹੁਣ ਉਹ ਫੰਡਿੰਗ ਕਿੱਥੋਂ ਆਊਗੀ? ਸਿਟੀ ਦਊਗੀ। ਸੋ ਦੈਟਸ another very good question and very good point। ਬਈ ਜਿਹੜੀ ਤਾਂ ਇਹਨਾਂ ਦੀ ਜਿਹੜੀ ਪੁਲਿਸ ਫੋਰਸ ਹੈਗੀ ਹੈ ਉਹਦੀ ਕਾਸਟ, ਸੈਲਰੀਜ਼, ਐਵਰੀਥਿੰਗ, ਐਡਮਿਨਿਸਟ੍ਰੇਸ਼ਨ, ਆਲ ਦੈਟ, ਔਨ ਟੋਪ ਆਫ ਦੈਟ ਜਦੋਂ ਸਪੈਸ਼ਲ ਪ੍ਰੋਜੈਕਟਸ ਲਈ ਤੁਹਾਨੂੰ ਪਤਾ ਆਪਣੇ ਗੈਂਗਸ ਦੀ ਕਿੰਨੀ ਪ੍ਰੋਬਲਮ ਹੈ, ਯੂਥ ਦੀ, ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਕਿੰਨੀ ਪ੍ਰੋਬਲਮ ਉਹਦੀ ਉੱਭਰ ਕੇ ਆਈ ਹੈ। ਸੋ ਇਹ ਜਿਹੜੀ ਫੰਡਿੰਗ ਹੈ ਫਿਰ ਉਹਨੂੰ ਇਹ in case it is a local police, they have to apply again. How that works? Yeah, ਜੇ ਆਪਾਂ ਉਹੀ ਤਾਂ, it's a very big question. So I try to break it down pay ਲੋੜ ਆਪਾਂ ਨੂੰ ਸਰਵਿਸਿਜ਼ ਦੀ ਹੈ। ਜੇ ਆਪਾਂ ਕ੍ਰਾਈਮ ਐਕਚੁਅਲੀ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ, ਬਚਾਉਣਾ, ਸਰਵਿਸਿਜ਼ ਦੀ ਲੋੜ ਆ। ਉਹ ਸਰਵਿਸਿਜ਼ ਇਸ ਵੇਲੇ ਪਾਰਟਨਰਸ਼ਿਪ RCMP ਦੇ ਨਾਲ ਹੋ ਰਹੀ ਆ, ਉਹ ਫੰਡਿੰਗ ਆ ਰਹੀ ਹੈ ਫੈਡਰਲੀ, ਰਾਈਟ? ਸੋ ਹੁਣ ਲੈਟਸ ਸੇ ਉਹ ਫਿਨਿਸ਼ ਹੋ ਜਾਂਦਾ ਕੰਮ, ਆਪਾਂ ਤਾਂ ਸਰੀ ਪੁਲਿਸ ਸਰਵਿਸ ਆ ਗਈ। ਸੋ ਸਿਟੀ ਤਿਆਰ ਆ ਵੀ ਉਹ ਫੰਡਿੰਗ ਪ੍ਰੋਜੈਕਟਸ ਜਿਹੜੀਆਂ ਪ੍ਰੋਗਰਾਮਸ ਹੈਗੇ ਆ ਇਹ ਮੁੜ ਕੇ ਉਹ ਜਾਰੀ ਰੱਖੂਗੇ, ਉਹ ਜਾਂ ਅਪਲਾਈ ਕਰੂਗੇ ਫੈਡਰਲੀ ਅਗੇਨ ਪੇ ਓਕੇ। ਤਾਂ ਉਹਨਾਂ ਨੇ ਸ਼ਾਇਦ ਯੂ ਨੋ ਜੇ ਉਹ ਪਾਰਟਨਰਸ਼ਿਪ ਦੇ ਨਾਲ ਮਿਲਦੇ ਆ RCMP, ਉਹਨਾਂ ਨੇ ਕਹਿਣਾ ਵੀ ਸਾਡੀ ਪੁਲਿਸ ਫੋਰਸ ਇੱਥੇ ਹੈਗੀ ਆ, ਆਪਾਂ ਨੂੰ ਹੈਲਪ ਕਰਨ ਦੀ, ਵੀ ਇਨ ਆਰਡਰ ਟੂ ਹੈਲਪ ਆਰ ਪੁਲਿਸ ਫੋਰਸ ਵੀ ਕੈਨ create that funding stream and send it there, right? But if that police force isn't there, does the funding still come? It's a question, right? ਹੁਣ ਇਹ ਤਾਂ ਜਿੱਥੇ ਤੱਕ ਆਪਣਾ ਸਿਟੀ ਆ, ਉਹਨਾਂ ਨੇ ਹਾਲੇ ਉਹ ਪਾਰਟਨਰਸ ਦੇ ਨਾਲ ਗੱਲਬਾਤ ਵੀ ਨਹੀਂ ਕੀਤੀ, ਸ਼ੁਰੂ ਵੀ ਨਹੀਂ ਕੀਤੀ ਗੱਲ ਵੀ ਤੁਹਾਡੀ ਫੰਡਿੰਗ, ਇਹ ਪ੍ਰੋਗਰਾਮਸ ਜਿਹੜੇ ਹੈਗੇ ਬਹੁਤ ਖਾਸ ਇੰਪੋਰਟੈਂਟ ਪ੍ਰੋਗਰਾਮਸ, ਵੀ ਇਹ ਫੰਡਿੰਗ ਕਿੱਥੋਂ ਆਊਗੀ? ਜਾਂ ਗੱਲਬਾਤ ਇੱਥੇ ਤੱਕ ਨਹੀਂ ਹੋਈ ਵੀ ਇਹ ਟ੍ਰਾਂਜੀਸ਼ਨ ਆਪਾਂ ਕਿੱਦਾਂ ਕਰਨਾ ਆ, ਤੁਹਾਡੀ ਆਪਣੇ ਨਾਲ ਪਾਰਟਨਰਸ਼ਿਪ ਕਿੱਦਾਂ ਹੋਊਗੀ, ਆਪਾਂ ਕਿੱਦਾਂ ਇਕੱਠਿਆਂ ਨੇ ਮੂਵ ਫੋਰਵਰਡ ਹੋਣਾ। ਸੋ ਦੇਰ ਇਜ਼ ਅ ਲੋਟ ਆਫ ਅਨਆਂਸਰਡ ਕੁਐਸਚਨ। ਜੇ ਆਪਾਂ ਗੋਇੰਗ ਬੈਕ ਟੂ ਯੂਰ ਆਬਜ਼ਰਵੇਸ਼ਨ ਅਬਾਊਟ ਜਿਵੇਂ ਹੁਣ RCMP ਫੋਰੈਂਸਿਕ ਲੈਬਸ ਉਹਨਾਂ ਦੇ ਅੰਡਰ ਆਉਂਦੀ ਹੈ ਜੀ,
ਬਿਲਡਿੰਗ ਜਿਹੜੀ ਹੈਗੀ ਹੈ ਇਟਸ ਆਰ ਬਿਲੋਂਗਸ ਟੂ RCMP। ਉਸ ਤੋਂ ਇਲਾਵਾ ਜਿਹੜੇ ਕਰੂਜ਼ਰਸ ਹੈਗੀਆਂ ਸਾਰਾ ਜਿਹੜਾ ਫਲੀਟ ਹੈਗਾ ਉਹ RCMP ਦਾ ਹੈਗਾ ਆ। ਐਂਡ IT ਸਿਸਟਮ ਔਨ ਟੌਪ ਆਫ ਦੈਟ ਜਿਹੜਾ ਕਿ ਬਹੁਤ ਜ਼ਿਆਦਾ ਕਮਿਊਨੀਕੇਸ਼ਨ ਇਜ਼ ਦਾ ਕੀ। ਐਂਡ ਸੋ ਇਹ ਸਾਰੇ ਜਿਹੜੇ ਹੈਗੇ ਆ is RCMP obliged to have a contract with city or pass on to them? How that works? Yeah, so that ਉਹ ਹਾਲੇ ਗੱਲਬਾਤ ਹੋਈ ਨਹੀਂ ਜਿਹੜੀਆਂ ਇੰਟੀਗ੍ਰੇਟਡ। ਓਕੇ, ਸੋ ਇਹ ਵੀ ਇੱਕ ਗੱਲ ਅੱਜ ਟ੍ਰੇਰੀ ਵਾਟਰ ਹਾਊਸ ਉਹਨਾਂ ਨੇ ਕਨਫਰਮ ਕੀਤੀ। ਅੱਜ ਬੋਰਡ ਨੇ ਜਦੋਂ ਉੱਥੇ ਮੀਟਿੰਗ ਹੋਈ ਉਹਨਾਂ ਨੇ ਵੀ ਪੁੱਛਿਆ ਵੀ ਓਕੇ ਇਹ ਜਿਹੜੀ ਇੰਟੀਗ੍ਰੇਟਡ ਟੀਮਸ ਜਿਹੜੀਆਂ ਇਸ ਵੇਲੇ ਚੱਲ ਰਹੀਆਂ ਆ ਤੇ RCMP ਸਾਈਡ ਤੋਂ ਵੀ ਲੋਕ ਹੈਗੇ ਜਿਨ੍ਹਾਂ ਨੇ ਟ੍ਰਾਂਜੀਸ਼ਨ ਨੂੰ ਇਹ ਕੰਪਲੀਟ ਕਰਨ ਦੀ ਟਰਾਈ ਕਰਨੀ ਆ, ਰਾਈਟ। ਇੱਧਰੋਂ ਵੀ ਹੈਗੇ ਆ ਜਿਹੜੇ ਇਹਨਾਂ ਨੇ they're supposed to work together to make the transition happen। ਉਹ ਹਾਲੇ ਤੱਕ ਮੀਟਿੰਗ ਨਹੀਂ ਹੋਈ ਇਹਨਾਂ ਦੀ, ਹਾਲੇ ਤੱਕ ਮਿਲੇ ਨਹੀਂ। ਸੋ ਟੇਰੀ ਵਾਟਰ ਹਾਊਸ ਉਹਨਾਂ ਨੇ ਆਪ ਕਨਫਰਮ ਕੀਤਾ ਅੱਜ ਵੀ ਉਹ ਤਾਂ ਹਾਲੇ ਮਿਲੇ ਵੀ ਨਹੀਂ। ਸੋ ਇਹ ਟ੍ਰਾਂਜੀਸ਼ਨ ਹਾਲੇ RCMP ਦੇ ਨਾਲ ਵੀ ਨਹੀਂ ਸ਼ੁਰੂ ਹੋਈ। And their plan, technically their plans to roll out the police, local police. Exactly, but there is no plan yet. The rollout plan is not there yet। ਵੀ ਉਹ ਕਿੱਦਾਂ ਸੋ ਇੱਕ ਹੋਰ ਗੱਲ ਇਹਦੇ ਵਿੱਚ ਇਹ ਵੀ ਹੈਗੀ ਆ ਜਿਹੜਾ ਅਗਰੀਮੈਂਟ ਆ ਇਹ ਇਸ ਵੇਲੇ ਸਰੀ ਦਾ ਸਿਟੀ ਦਾ ਅਗਰੀਮੈਂਟ ਹੈਗਾ ਆ RCMP ਦੇ ਨਾਲ March 31st ਨੂੰ ਉਹ ਫਿਨਿਸ਼ ਹੋਣਾ ਆ ਇਹ ਟ੍ਰਾਂਜੀਸ਼ਨ। But that's over now. So March 31st 2020 is gone. No, March sorry 2021 sorry 21 right। So ਉਹ ਉਦੋਂ ਤੱਕ ਇਹਨਾਂ ਦਾ ਅਗਰੀਮੈਂਟ ਹੈਗਾ ਆ to work this transition out, but they haven't even met yet। ਉਹ ਹਲੇ ਸ਼ੁਰੂ ਵੀ ਨਹੀਂ ਹੋਇਆ। April ਦੇ ਵਿੱਚ ਆਪਣੇ ਸਿਟੀ ਕਹਿੰਦੇ ਵੀ Surrey Police Service will be on the ground ready to go, but as we've discussed already ਆਪਾਂ ਪਿਛਲੇ ਹੁਣ ਅੱਧੇ ਘੰਟੇ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ ਵੀ ਹਾਲੇ ਤੱਕ ਇਹਨਾਂ ਦਾ ਕੋਈ ਇਨਫੋਰਮੇਸ਼ਨ ਸਿਸਟਮ ਹੀ ਹੈ ਨਹੀਂ। So there's still a lot of work to do and I'm not sure ਵੀ April ਤੱਕ ਇਹਨਾਂ ਦਾ ਇਹ ਸਿਚੁਏਸ਼ਨ ਕਲੀਅਰ ਹੋ ਜੂਗੀ। ਤਾਂ ਜੇ ਮਾਰਚ ਦੇ ਵਿੱਚ ਉਹ ਅਗਰੀਮੈਂਟ ਫਿਨਿਸ਼ ਹੋ ਜਾਂਦੀ ਆ ਤਾਂ April ਦੇ ਵਿੱਚ ਇਹ ਕਹਿੰਦੇ ਵੀ ਅਸੀਂ ਰੈਡੀ ਟੂ ਗੋ ਆ। ਜੇ RCMP ਪ੍ਰੀਪੇਅਰਡ ਆ ਟੂ ਵਾਕ ਅਵੇ ਐਟ ਦੈਟ ਟਾਈਮ ਫਿਰ ਇਹ ਜੇ ਕਹਿੰਦੇ ਵੀ ਨਹੀਂ ਆਪਾਂ ਨੂੰ ਹਾਲੇ ਤੁਹਾਡੀ ਲੋੜ ਆ ਵੀ ਆਪਾਂ we're not finished yet, ਆਪਣਾ ਕੰਪਲੀਟ ਨਹੀਂ ਹੋਇਆ ਸਾਰੇ, then what? Then are we have no policing in the city for a few days or what's going to happen? That's $1 million question। ਸੋ ਸਾਡੀ ਗੱਲ ਚੱਲ ਰਹੀ ਹੈ ਪਰਮ ਬੇਸ ਨਾਲ ਤੇ ਜਿਹੜੀ ਇਹਦੇ ਡੀਟੇਲਸ ਹੈਗੀ ਫਾਈਨ ਟਿਊਨ ਡੀਟੇਲਸ ਹੈ ਇਹ ਪਰਮ ਦਾ ਕਹਿਣਾ ਕਿ ਉਹ ਹਲੇ ਕਲੀਅਰ ਨਹੀਂ ਹੋਈਆਂ। ਸੋ ਤੁਸੀਂ ਵੀ ਇਹਨਾਂ ਨੂੰ ਕੁਐਸਚਨ ਪੁੱਛ ਸਕਦੇ ਹੋ ਕਿ ਜੇ ਟ੍ਰਾਂਜੀਸ਼ਨ ਲਈ ਇਹ ਤਿਆਰ ਹੀ ਨਹੀਂ ਐਂਡ ਦੈਟਸ ਅ ਵੈਰੀ ਗੁੱਡ ਆਬਜ਼ਰਵੇਸ਼ਨ ਪਰਮ। ਜੇ ਇਹ ਆਪਣੇ ਮਾਰਚ ਐਂਡ 2021 ਤੱਕ ਜਦੋਂ ਇਹ ਕੰਟਰੈਕਟ ਖਤਮ ਹੋਣਾ ਤੇ ਉਧਰੋਂ ਜੇ ਲੋਕਲ ਪੁਲਿਸ ਤਿਆਰ ਨਹੀਂ what will happen? Yeah. Right. So I mean, we're not. I'm trying to be serious about it. It's a reality. I mean, in the end, ਆਪਾਂ ਨੂੰ as a Surrey resident, ਆਪਾਂ ਨੂੰ ਲੋੜ ਇਹ ਹੈਗੀ ਆ ਕਿ ਅੱਛੀ ਪੁਲਿਸ ਹੋਣੀ ਚਾਹੀਦੀ ਆ, right? So ਜੇ ਆਪਾਂ ਜਿਹੜੀ ਆਪਣੀ ਜਿੱਦਾਂ ਆਪਾਂ ਕਹਿ ਕੇ ਹਟੇ ਵੀ ਮੰਗ ਆਪਣੀ ਸਹੂਲਤਾਂ ਦੀ ਹੋਣੀ ਚਾਹੀਦੀ ਦੱਸਣਾ ਜੇ ਕੋਈ ਚੀਜ਼ ਮਿਸਿੰਗ ਹੈਗੀ ਆ ਕੋਈ ਮਿਸਿੰਗ ਪੀਸਸ ਹੈਗੇ ਆ ਵੀ RCMP ਸਾਡੇ ਲਈ ਇਸ ਰੀਜ਼ਨ ਲਈ ਨਹੀਂ ਸਾਡੇ ਲਈ ਵਰਕਆਊਟ ਹੋ ਰਹੀ ਜਾਂ ਰਾਈਟ ਆਪਾਂ ਉਹਦਾ ਡਿਬੇਟ ਸ਼ੁਰੂ ਕਰੀਏ ਉਹਦੇ ਲਈ ਆਪਾਂ ਆਪਣੀ ਡਿਸਕਸ਼ਨਸ ਹੋਣੀ ਚਾਹੀਦੀ ਹੈ ਵੀ ਓਕੇ ਇਹਨਾਂ ਨੂੰ ਇੰਪਰੂਵਮੈਂਟਸ ਇੱਥੇ ਲਿਆਉਣੀਆਂ ਚਾਹੀਦੀਆਂ ਨਾ ਕਿ ਵੀ ਆਪਾਂ ਇਹ ਪੁਲਿਸ ਨੂੰ ਚੱਕ ਕੇ ਹੋਰ ਹੀ ਲੈ ਆਈਏ ਤਾਂ ਫਿਰ ਮੁੜ ਕੇ ਸ਼ੁਰੂ ਤੋਂ ਸ਼ੁਰੂ ਕਰੀਏ ਉਹਨਾਂ ਦਾ ਗਰਾਊਂਡ ਜ਼ੀਰੋ ਤੋਂ ਸ਼ੁਰੂ ਕਰੀਏ no building, no forensics lab, no investigative units, things like that, right? So ਇਸ ਤੋਂ ਇਲਾਵਾ ਪਰਮ ਜੇ ਆਪਾਂ ਡੀਪ ਡਾਈਵ ਕਰੀਏ ਇਹਦੇ ਵਿੱਚ where that idea came from, like why they came up with this idea that they need a local police, because all the majority of the big cities they say ਵੀ ਉਹਨਾਂ ਕੋਲ local police ਹੈ, local police officers, they live there, they raise their kids there, they belong to the community। so ਇਹ ਜਿਹੜਾ logic ਹੈਗਾ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ? In theory ਵੀ ਜਦੋਂ developing cities ਖਾਸ ਕਰਕੇ let's say ਹੁਣ for years let's use examples Abbotsford and Vancouver
as they were developing, they started developing their own police services, right? ਹੁਣ ਜਿਹੜੀ Surrey RCMP ਆ, that is this city's police. It's dedicated to Surrey. It's a Surrey RCMP. So it's not a, yes, ਉਹਦਾ arm ਜਿਹੜਾ ਉਹਦਾ governing arm ਉਹਦਾ ਹੈਗਾ ਆ federally, but ਉਹ officers ਵੀ ਇੱਥੋਂ ਆ। ਹੁਣ ਸਾਡੇ ਜਿਹੜੇ regional director, ਮੈਂ ਤੁਹਾਨੂੰ example ਦਿੰਦਾ, he's a born and bred Surrey guy, Trevor Dinwiddie. ਉਹ ਜਦੋਂ ਗੱਲਬਾਤ ਸਾਰੇ ਆਫਸਰਸ ਨਾਲ ਉਹਨਾਂ ਦੀ ਮੋਰਲ ਦੇ ਬਾਰੇ ਜਦੋਂ ਗੱਲਬਾਤ ਹੁੰਦੀ ਹੈ ਵੀ ਕੀ ਉਹਨਾਂ ਦੀ ਕੀ ਵਿਊ ਆ, ਉਹ ਸਾਰੇ ਆਫਸਰ ਕਹਿੰਦੇ ਵੀ ਵੀ ਵਾਂਟ ਟੂ ਸਟੇ ਹੀਅਰ ਇਨ ਸਰੀ। ਉਹ ਰਹਿੰਦੇ ਇੱਥੇ ਆ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਖਾਸ ਕਰਕੇ ਕਿੰਨੇ ਮੈਂਬਰਸ ਜਾਣਦੇ ਆ ਜਿਹੜੇ ਇੱਥੇ ਰਹਿ ਰਹੇ ਆ, ਇੱਥੇ ਦੇ ਬੋਰਨ ਐਂਡ ਬਰੈਡ ਆ। ਆਪਣੇ ਚੀਫ ਸੁਪਰਨਟੈਂਡੈਂਟ ਆਪਣੇ ਸ਼ੌਨ ਗਿੱਲ ਹੁਣੀ ਆ। ਵੀ ਹੈਵ ਆਪਣੇ ਜਿਹੜੇ key media representatives from our community as well. So if you look at even officers in general, ਉਹਨਾਂ ਨੇ ਦੇਖਣਾ ਆ ਵੀ ਜਿਹੜੀ RCM police force ਹੈਗੀ ਆ, ਇੱਥੇ ਤਰੱਕੀ ਦੀ ਵੀ opportunity ਹੁੰਦੀ ਆ, right? You have constable ਤੋਂ ਸ਼ੁਰੂ ਹੋ ਕੇ ਤੁਸੀਂ ਜਾ ਕੇ you can be an investigator, you can become a superintendent, staff sergeant, you can be a detective, right? ਕਿੰਨੇ departments ਉਹ ਇਹ ਦੇਖਦੇ ਆ। ਤੁਹਾਨੂੰ ਪਤਾ ਹੈ ਆਪਣੇ ਬੱਚੇ ਇੱਥੇ ਆਪਣੀ ਕਮਿਊਨਿਟੀ ਦੇ ਖਾਸ ਕਰਕੇ they're very ambitious, they're driven and they want to see that. ਜੇ ਹੁਣ Surrey police service ਆਉਂਦੀ ਆ, ਤੁਸੀਂ constable ਹੀ ਰਹੋਗੇ, you're not going to have many different levels of departments that you can go into. So ਜਿਹੜੇ ਇਹ information ਹੈ ਵੀ ਜਿਹੜੇ officers ਇੱਥੇ ਹੈਗੇ ਆ ਵੀ ਨਹੀਂ ਇੱਥੇ ਦੇ ਹੈਗੇ, I think that's a little bit of a misinformation, right? ਬਾਕੀ ਜੇ ਤੁਸੀਂ ਦੇਖਦੇ ਵੀ what's better, city police versus ਇਹਦਾ ਡਾਟਾ ਤਾਂ ਪੂਰਾ ਆਪਣੇ ਕੋਲ ਹੈਗਾ ਆ। We've seen if you look at it, ਇਹਦੀ comparison ਜਦੋਂ ਕਰਦੇ ਆ ਤੁਸੀਂ ਆਬਾਦੀ ਦੇ ਹਿਸਾਬ ਨਾਲ, ਏਰੀਆ ਦੇ ਹਿਸਾਬ ਨਾਲ ਕਰੀਦੀ ਆ। ਸੋ ਜੇ ਆਪਾਂ ਵੈਂਕੂਵਰ ਲੈ ਲਓ, ਇਟਸ ਏਰੀਆ ਵਾਈਜ਼ ਸਿਮਿਲਰ, ਰਾਈਟ? ਆਬਾਦੀ ਦੇ ਹਿਸਾਬ ਨਾਲ ਉਹ ਆਲਮੋਸਟ Surrey ਨੇ ਉੱਥੇ ਪਹੁੰਚ ਜਾਣਾ ਆ। ਬਟ Vancouver has a higher crime rate. They have a city police, right? So regionally, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਆ, ਇਹ regionally from time to time periodically cycle ਹੁੰਦਾ ਆ। ਵਾਇਲੈਂਸ ਥੋੜ੍ਹੀ ਜਿਹੀ ਵੱਧ ਜਾਂਦੀ ਜਾਂ ਪੈਟੀ ਕ੍ਰਾਈਮ ਵੱਧ ਜਾਂਦਾ, ਕਾਰਾਂ ਚੋਰੀਆਂ ਜ਼ਿਆਦੀਆਂ ਹੋ ਜਾਂਦੀਆਂ। ਸੋ ਇਹ ਸਾਰੇ ਨੰਬਰਸ ਅਪ ਐਂਡ ਡਾਊਨ ਹੁੰਦੇ ਰਹਿੰਦੇ, ਬਟ on average there's more crime in Vancouver, so they have their city police. And we've seen ਜਿਹੜਾ issue of gang, drugs, it's not a isolated to just Surrey. ਇਹ ਆਪਣੀ ਗਲਤਫਹਿਮੀ ਆ, ਇਹ ਰੀਜਨਲ ਇਸ਼ੂ ਆ। ਤੁਹਾਨੂੰ ਪਤਾ ਹੀ ਆ, ਜੇ ਕੋਈ ਇੱਥੇ ਕੋਈ ਹਾਦਸਾ ਹੁੰਦਾ, ਉੱਥੇ ਕਾਰ ਉੱਥੇ ਲੱਭਦੇ ਡਾਊਨ ਇਨ ਰਿਚਮੰਡ ਸਮਵੇਅਰ, ਬਟ ਇਟਸ ਅ ਰੀਜਨਲ ਇਸ਼ੂ। ਜਿਹੜਾ ਪੁਲਿਸਿੰਗ ਦਾ ਇਸ਼ੂ ਆ, ਇਹ ਸਾਰਿਆਂ ਨੇ ਆਪਾਂ ਇੰਟੀਗ੍ਰੇਟਿਡ ਖਾਸ ਕਰਕੇ ਇਕੱਠਿਆਂ ਨੇ ਕੰਮ ਕਰਕੇ ਰਿਜ਼ੋਲਵ ਕਰਨਾ ਆ। ਤਾਂ ਮੇਰੇ ਖਿਆਲ ਦੇ ਵਿੱਚ ਜੇ ਆਪਣਾ ਧਿਆਨ ਜ਼ਿਆਦਾ ਹੋਣਾ ਚਾਹੀਦਾ ਹੈ ਵੀ ਇੰਪਰੂਵਮੈਂਟਸ ਕਿੱਥੇ ਆ ਸਕਦੀਆਂ, ਨਾ ਕਿ ਵੀ ਇਸ ਪੁਲਿਸ ਨੂੰ ਚੱਕ ਕੇ ਉਹੀ ਅਫਸਰ ਵਰਦੀ ਉਹਨਾਂ ਦੀ ਬਦਲ ਦਿਓ ਤਾਂ ਉਹਨਾਂ ਨੂੰ ਇੱਥੇ ਖੜੇ ਕਰ ਦਿਓ ਵੀ ਇਹ ਸਾਡੀ ਪੁਲਿਸ ਹੈ, ਸਾਡੀ ਪੁਲਿਸ ਹੈ। ਸੋ ਸਾਡੀ ਗੱਲ ਚੱਲ ਰਹੀ ਹੈ ਪਰਮ ਬੇਂਸ ਨਾਲ, ਜਿਹੜੇ ਕਿ ਮੀਡੀਆ ਲੀਏਜ਼ਨ ਆਫਿਸਰ ਹੈਗੇ ਆ ਨੈਸ਼ਨਲ ਪੁਲਿਸ ਫੈਡਰੇਸ਼ਨ ਨਾਲ, ਜਿਹੜੇ ਕਿ 20,000 ਕੈਨੇਡਾ ਵਾਈਡ ਜਿਹੜੇ RCMP ਆਫਿਸਰਸ ਆ ਉਹਨੂੰ ਰੈਪਰੈਜ਼ੈਂਟ ਕਰਦੇ ਆ। ਤੁਹਾਨੂੰ ਜੇ ਕੋਈ ਕੁਐਸਚਨ ਹੈ ਉਹਨਾਂ ਨੂੰ ਡਾਇਰੈਕਟਲੀ ਤੁਸੀਂ ਪੁੱਛ ਸਕਦੇ ਹੋ। ਸੋ ਗੋਇੰਗ ਬੈਕ ਟੂ ਪਰਮ, ਦੈਟ ਵਾਜ਼ ਅ ਗੁੱਡ ਆਬਜ਼ਰਵੇਸ਼ਨ ਅਬਾਊਟ ਦ crime numbers, and when I'm looking at that, crime severity has dropped in Surrey from 2013 to 2018, so they dropped by 19%. And kinne cases ਜਿਹੜੇ ਹੈਗੇ solved ਕੀਤੇ ਹੈ, and that percentage increased in Surrey because it's RCMP there compared to other local polices. So ਜਦੋਂ ਤੁਸੀਂ numbers ਦੀ ਗੱਲ ਕਰਦੇ ਹੈ, so ਤੁਹਾਡੇ ਹਿਸਾਬ ਨਾਲ ਜਿਵੇਂ ਤੁਸੀਂ ਵੈਨਕੂਵਰ ਦਾ ਐਗਜ਼ਾਮਪਲ ਦਿੱਤਾ, ਡੈਲਟਾ ਇਜ਼ ਅ ਗੁੱਡ ਰੋਲ ਮਾਡਲ, ਦੇ ਹੈਡ ਅ ਗੁੱਡ ਪੁਲਿਸ ਡਿਪਾਰਟਮੈਂਟ, ਬਟ ਜੇ ਇਹਨੂੰ ਐਵਰੇਜ ਤੁਸੀਂ ਗੱਲਬਾਤ ਕਰਦੇ ਆ, ਸੋ ਇਹਦਾ ਕੋਈ ਫਰਕ ਹੈਗਾ ਵੀ ਜਿੱਥੇ RCMP ਹੈ ਉੱਥੇ ਕ੍ਰਾਈਮ ਵਰਸਿਸ ਜਿੱਥੇ ਲੋਕਲ ਪੁਲਿਸ? ਇਹਦੇ ਵਿੱਚ ਕੋਈ ਸ਼ੱਕ ਨਹੀਂ। RCMP ਦੀ ਸਟਰੈਂਥ ਸਾਰੀ ਵੱਧ ਤੋਂ ਵੱਧ ਇਨਵੈਸਟੀਗੇਸ਼ਨਸ ਦੇ ਵਿੱਚ ਆ। ਸੋ ਜਦੋਂ ਨੰਬਰਸ ਦੇਖਦੇ ਹਾਂ ਵੀ ਕ੍ਰਾਈਮ ਸੋਲਵਡ ਵਰਸਿਸ ਅਨਸੋਲਵਡ, ਦਿਸ ਐਂਡ ਦੈਟ, ਹੁਣ
it's very tough ਕਈ ਕੇਸ ਜਿਹੜੇ ਹੁੰਦੇ ਆ ਤੁਹਾਨੂੰ ਪਤਾ ਆ ਵੀ ਬਹੁਤ ਲੰਮੇ ਟਾਈਮ ਲਈ ਨਹੀਂ ਰਿਜ਼ੋਲਵ ਹੁੰਦੇ ਆ ਉਹਦੀ ਵੀ ਆਪਾਂ ਨੂੰ ਲੋੜ ਹੁਣ ਤੁਹਾਨੂੰ ਪਤਾ ਆ ਪੁਲਿਸ ਜਦੋਂ ਆਪਣੀ ਕਮਿਊਨਿਟੀ ਨੂੰ ਪੁੱਛਦੀ ਹੈ ਵੀ ਸਾਨੂੰ ਇਨਫੋਰਮੇਸ਼ਨ ਤੁਹਾਡੀ ਮਦਦ ਦੀ ਲੋੜ ਆ ਆਪਾਂ ਨੂੰ ਇਕੱਠੇ ਰਾਈਟ ਕਈ ਵਾਰੀ ਕੋਈ ਇਨਫੋਰਮੇਸ਼ਨ ਨਹੀਂ ਮੋਰੇ ਆਉਂਦੀ ਇਟਸ ਵੈਰੀ ਟਫ ਹਾਊਐਵਰ like I said RCMP the strength is in investigations they have the tools resources ਉਹਨਾਂ ਕੋਲ ਹੈਗੇ ਆ so ਇਹ ਜਿਹੜੇ numbers ਆ ਇਹ clearly show ਕਰਦੇ ਆ ਵੀ year by year the crime rates gone down with Surrey RCMP the investigations resolved crimes have gone up so as the force gets stronger ਹੁਣ ਆਪਾਂ ਤੁਹਾਨੂੰ ਪਤਾ ਵੀ every ਪਿਛਲੇ ਹੁਣ ਕਿੰਨੇ ਸਾਲਾਂ ਤੋਂ ਡਿਮਾਂਡ ਹੋਈ ਸੀ ਵੀ ਆਫਸਰ ਹੋਰ ਹੋਣੇ ਚਾਹੀਦੇ ਦੱਸਣ ਦਾ ਉਹ ਵੀ ਆਫਸਰਸ ਦੀ ਵਿਸ਼ੇਸ ਜਿਹੜੀਆਂ ਸੀਗੀਆਂ ਹੋਰ ਆਫਸਰ ਲਿਆਉਣ ਲਈ ਉਹ ਵੀ they filled that wish for the city and more officers have been coming and they will be continue to come if this continues right but ਹੁਣ ਜੇ ਆਪਾਂ police service ਲੈਣ ਦੀ ਉਹ ਐਕਚੁਅਲੀ ਆਫਿਸਰ ਸ਼ੋ ਹੁੰਦੇ ਪਏ ਉਹਨਾਂ ਦੇ ਘੱਟ ਜਾਣੇ ਕਰਕੇ ਕਾਸਟ ਵੱਧ ਜਾਣਾ ਸੋ ਜੇ ਉਹਨਾਂ ਨੂੰ ਹੋਰ ਲੋੜ ਹੋਊਗੀ ਪੁਲਿਸ ਆਫਿਸਰਸ ਦੀ ਉਹ ਕਿੱਥੋਂ ਆਉਗੇ ਉਹਦੀ ਵੀ ਫੰਡਿੰਗ ਲੋੜ ਹੋਣੀ ਰਾਈਟ ਸੋ ਜੇ ਆਪਾਂ ਦੇਖੀਏ ਰੀਸੈਂਟ ਪੀਟਰ ਜਰਮਨ ਦੀ ਰਿਪੋਰਟ ਸੀ ਉਹਨਾਂ ਨੇ ਦੇਖਿਆ ਵੀ ਜੇ ਆਪਾਂ ਟ੍ਰੇਨ ਕਰਨ ਦੀ ਟਰਾਈ ਕਰਦੇ ਹਾਂ ਇੱਥੇ BC ਦੇ ਵਿੱਚ ਜਸਟਿਸ ਇੰਸਟੀਚਿਊਟ ਦੇ ਵਿੱਚ ਮੇਬੀ 15-20 per class ਹੋ ਸਕਦੇ ਆ ਟ੍ਰੇਨ ਰਾਈਟ but the RCMP has access to hundreds of officers so ਲੋੜ ਆਪਾਂ ਨੂੰ ਜੇ officers ਦੀ ਵੀ ਹੋਰ ਹੋਊਗੀ resources ਇਹ ਵੀ resource ਆ ਉਹ ਵੀ RCMP ਦੀ ਮਦਦ ਦੇ ਨਾਲ ਹੀ ਹੋਊਗੀ ਸੋ ਜੇ ਆਪਾਂ ਫਿਰ ਇੱਕ boils down to cost again ਸੋ ਜਿਹੜੀ costing ਹੈਗੀ ਹੈ eventually if it is ਪੁਲਿਸ ਜਿਹੜੀ ਹੈ local ਪੁਲਿਸ ਸਰੀ ਦੀ ਹੈਗੀ ਹੈ so eventually it will be taxpayer who have to bear that extra burden of cost under property taxes and or cut in the services and this is so ਮੇਰਾ ਖਾਸ ਇਹਦੇ ਵਿੱਚ ਇਸ਼ੂ ਇਹ ਆ ਵੀ ਜੇ ਸਰਵਿਸਿਜ਼ ਘੱਟ ਮੈਂ ਹੁਣ ਆਪਾਂ ਗੱਲਬਾਤ ਬਹੁਤ ਲੰਮੀ ਚੌੜੀ ਕਰ ਚੁੱਕੇ ਵੀ ਸਹੂਲਤਾਂ ਦੀ ਕਿੰਨੀ ਲੋੜ ਆ yes ਰਾਈਟ ਸੋ ਜੇ ਤੁਹਾਨੂੰ ਪਤਾ ਆ ਹਰ ਇੱਕ ਜਣੇ ਨੇ ਆਪਾਂ ਘਰਾਂ ਦੇ ਵਿੱਚ ਵੀ ਸੇਮ ਚੀਜ਼ ਆ ਜੇ ਆਪਾਂ ਕਿਤੇ ਕਾਸਟ ਕੱਟ ਕਰਨਾ ਆਪਾਂ ਪ੍ਰਾਇੋਰਟੀ ਲੈਵਲ ਤੇ ਦੇਖਦੇ ਆ ਸੋ ਹੁਣ ਇਹਨਾਂ ਨੇ ਜੇ ਸਰੀ ਦੇ ਵਿੱਚ ਲੈਟਸ ਸੇ ਪੁਲਿਸ ਆਫਸਰ ਦੀ ਸ਼ਾਇਦ ਹੋਰ ਲੋੜ ਹੋਊਗੀ ਤਾਂ ਫਿਰ ਉਹਨਾਂ ਨੇ ਫਿਰ ਕਿਤੇ ਨਾ ਕਿਤੇ ਉਹ ਪੈਸੇ ਆਉਣੇ ਹੀ ਆ ਸੋ ਇੱਕ ਪਾਸੇ ਤੁਸੀਂ ਦੇਖਦੇ ਆ ਵੀ ਕਮਿਊਨਿਟੀ ਸੈਂਟਰ ਬੰਦ ਹੋ ਗਿਆ 10 ਆਫਸਰ ਆ ਗਏ ਲੋੜ ਆਪਾਂ ਨੂੰ ਸਹੂਲਤਾਂ ਦੀ ਆ ਕਮਿਊਨਿਟੀ ਫਿਰ ਆਪਾਂ ਕਹਿਣਾ ਵੀ ਕਮਿਊਨਿਟੀ ਸੈਂਟਰ ਦੀ ਲੋੜ ਆ ਆਪਾਂ ਬੱਚਿਆਂ ਨੂੰ ਬਚਾਉਣ ਲਈ ਆਪਣਾ ਪ੍ਰੋਗਰਾਮ ਕੋਈ ਚਾਹੀਦਾ ਉਹਨਾਂ ਨੇ ਕਹਿਣਾ ਵੈਲ ਸੋ ਇਟਸ ਅ ਕੈਚ 22 ਜਿਹਨੂੰ ਕਹਿੰਦੇ ਆ ਰਾਈਟ ਵੀ ਇੱਕ ਪਾਸੇ ਤੁਸੀਂ ਪ੍ਰਾਇੋਰਟੀ ਕਿੱਥੇ ਦਿੰਦੇ ਆ ਆਪਾਂ ਆਲਰੇਡੀ ਡਿਟਰਮਨ ਹੋਇਆ ਕਿੰਨੀ ਸਟੱਡੀਜ਼ ਹੋ ਚੁੱਕੀਆਂ ਵੀ ਸਰਵਿਸਿਜ਼ ਸਹੂਲਤਾਂ ਦੀ ਲੋੜ ਆ ਕ੍ਰਾਈਮ ਨੂੰ ਪ੍ਰੀਵੈਂਟ ਕਰਨੇ ਨਾ ਕਿ ਵੀ ਓਕੇ ਆਪਾਂ ਆਫਸਰ ਹੀ ਹੋਰ ਲੈ ਆਓ ਰਾਈਟ ਸੋ the cost burden is on the taxpayer and they're going to lose in many ways ਜਾਂ ਤਾਂ ਉਹਨਾਂ ਨੇ services lose ਕਰਨੀਆਂ ਜਾਂ ਤਾਂ ਪੈਸਾ lose ਕਰਨਾ so we have last couple of minutes Param and basically my last question will be ਤੁਸੀਂ ਜੇ ਨੈਸ਼ਨਲ ਪੁਲਿਸ ਫੈਡਰੇਸ਼ਨ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤੇ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਇੱਥੇ ਆਫੀਸਰਸ ਹੈ lot of born here raised here they're raising their families ਉਹਨਾਂ ਦਾ ਮੋਰਲ ਕਿਸ ਤਰ੍ਹਾਂ it's a very as well confusion ਜਿੱਥੇ ਤੱਕ ਆਪਣੇ ਰੈਜ਼ੀਡੈਂਟਸ ਦੀ ਕਨਫਿਊਜ਼ਨ ਆ ਉੱਥੇ ਤੱਕ ਉਹਨਾਂ ਦੀ ਵੀ ਕਨਫਿਊਜ਼ਨ ਉੱਥੇ ਹੀ ਆ ਕਰਕੇ ਸਵਾਲ ਬਹੁਤ ਉੱਠ ਰਹੇ ਆ ਤਾਂ ਜਵਾਬ ਕੋਈ ਹੈ ਨਹੀਂ ਸੋ ਮੋਰਲ ਹੁਣ ਦੇਖਣਾ ਪੈਂਦਾ ਵੀ ਇੱਕ ਤਾਂ ਉਹਨਾਂ ਨੂੰ ਡਿਸੀਜਨਸ ਬਣਾਉਣੇ ਪੈਣੇ ਪਏ ਓਕੇ ਅਸੀਂ ਹੁਣ ਕਿੱਧਰ ਨੂੰ ਟ੍ਰਾਂਸਫਰ ਹੋਣਾ ਆ ਇਫ ਹੁਣ RCMP ਸ਼ਾਇਦ ਆਪਣੇ ਮੇਪਲ ਰਿਜ ਜਾਂ ਅਦਰ ਰੀਜਨਸ ਦੇ ਵਿੱਚ ਉਹਨਾਂ ਨੂੰ ਡਿਸਟ੍ਰੀਬਿਊਟ ਕਰਨਾ ਪਊਗਾ ਆਫਸਰਸ ਨੂੰ you know morale ਤੁਹਾਨੂੰ ਪਤਾ ਹੀ ਹੈ or a lot of people will be ended up being a Surrey police officers and let's say that happens right we go from Surrey police or RCMP to Surrey police
ਉਹਨਾਂ ਦਾ ਕੀ ਉਹਨਾਂ ਦਾ ਆਪਣਾ ਜੋ ਵੀ ਸਟੇਟਸ ਜਿਹਨਾਂ ਉਹਨਾਂ ਨੇ ਲੈਟਸ ਸੇ 10 ਸਾਲ ਦਾ ਕੰਮ ਕੀਤਾ ਆ ਤਾਂ ਉਹ ਸਟਾਫ ਸਰਜੈਂਟ ਬਣ ਗਏ will they be a staff sergeant here That's right another will they be an lead investigator detective all of these things and the pay scale and pay scale who knows ਹਾਲੇ ਤੱਕ ਕੁਛ ਨਹੀਂ ਪਤਾ ਲੱਗਾ ਆਪਾਂ ਨੂੰ ਸੋ ਹੁਣ ਜੇ ਮੈਂ 10 ਸਾਲ ਕਿਤੇ ਮੈਂ ਹਾਰਡ ਵਰਕ ਕਰਕੇ ਮੈਂ ਤਰੱਕੀ ਕੀਤੀ ਆ ਤਾਂ ਫਿਰ ਆਲ ਆਫ ਅ ਸਡਨ ਉਹ ਕਹਿੰਦੇ ਵੀ ਚਲੋ ਹੁਣ ਤਾਂ ਤੁਸੀਂ ਮੁੜ ਕੇ ਕਨਸਟੇਬਲ ਨੂੰ ਜਾਓ ਮੁੜ ਕੇ ਉੱਥੋਂ ਸ਼ੁਰੂ ਕਰ ਹਾਲੇ ਇਹ ਕੋਈ ਕਲੀਅਰ ਨਹੀਂ ਹੋਇਆ ਸੋ ਇਫ ਆਈ ਐਮ RCMP officer right now working hard and done all the right things to make those achievements you know I'd be my morale would not be high. So Param, your final comments. Yeah, so my final comments to the community is ਆਪਾਂ ਜਿੱਦਾਂ ਮੈਂ ਪਹਿਲਾਂ ਕਹਿ ਚੁੱਕਾ ਆ ਆਪਣੀ ਮੰਗ ਐਕਚੁਅਲੀ ਹੋਣੀ ਚਾਹੀਦੀ ਪਈ ਜਿਹੜੀਆਂ ਸਹੂਲਤਾਂ ਆ ਆਪਾਂ ਨੂੰ ਮਿਲਦੀਆਂ ਆ ਪਈ ਉਹ ਜਾਰੀ ਰੱਖਣੀਆਂ ਚਾਹੀਦੀਆਂ ਆ ਤਾਂ ਉੱਥੇ ਆਪਾਂ ਨੂੰ ਧਿਆਨ ਜ਼ਿਆਦਾ ਦੇਣਾ ਚਾਹੀਦਾ ਪਈ ਉਹਨਾਂ ਦੀ ਜ਼ਿਆਦਾ ਲੋੜ ਆ ਆਪਾਂ ਨੂੰ ਸੋ ਆਸ ਤਾਂ ਆਪਣੀ ਇਹ ਹੁੰਦੀ ਆ ਪਈ ਆਪਾਂ ਪੁਲਿਸ ਤੱਕ ਕੋਈ ਇਸ਼ੂ ਨਹੀਂ ਪਹੁੰਚੇ ਤਾਂ ਉਹਨੂੰ ਪ੍ਰੀਵੈਂਟ ਕਰੀਏ ਸੋ ਮੇਰਾ ਖਾਸ ਮੈਸੇਜ for years now has been we have to focus on prevention and prevention programs and ਜਿਹੜਾ transition ਆਪਣੇ ਸਾਹਮਣੇ ਆ ਰਿਹਾ ਆ ਸਭ ਤੋਂ ਜ਼ਿਆਦਾ ਰਿਸਕ ਆਪਾਂ ਨੂੰ ਆਪਣੇ programs ਤੇ ਆ ਤਾਂ ਉਹ ਜਾਰੀ ਰਹੂਗੇ ਜਾਂ ਨਹੀਂ so that's my big question to the community ਇਹਦੀ ਆਵਾਜ਼ ਆਪਾਂ ਨੂੰ ਉਠਾਉਣੀ ਚਾਹੀਦੀ ਆ ਤਾਂ ਇਹ ਆਪਾਂ ਨੂੰ ਪੁੱਛਣਾ ਚਾਹੀਦਾ ਆਪਣੇ elected officials ਨੂੰ ਥੈਂਕ ਯੂ ਪਰਮ ਐਪਰੀਸ਼ੀਏਟ ਤੁਸੀਂ ਮੇਰੇ ਸ਼ੋਅ ਤੇ ਆਏ ਤੇ ਆਪਣੇ ਜਿਹੜੇ ਸਾਡੇ ਵਿਊਅਰਸ ਹੈ ਉਹਨਾਂ ਨਾਲ ਆਪਦੇ ਵਿਚਾਰ ਸਾਂਝੇ ਕੀਤੇ ਕਿ ਇਹਦੇ ਇੰਪੈਕਟਸ ਕੀ ਹੈ ਜਿਹੜਾ ਕਨਫਿਊਜ਼ਨ ਹੈ ਉਹਨੂੰ ਕਾਫੀ ਸੋਹਣੇ ਤਰੀਕੇ ਨਾਲ ਤੁਸੀਂ ਕਲੀਅਰ ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ ਮਿਹਰਬਾਨੀ ਤੁਹਾਡੀ ਸੋ ਸਾਡੀ ਗੱਲ ਚੱਲ ਰਹੀ ਸੀ ਪਰ ਬੇਂਸ ਨਾਲ ਜਿਹੜੇ ਕਿ ਮੀਡੀਆ ਲੀਏਜ਼ਨ ਆਫੀਸਰ ਹੈਗੇ ਨੈਸ਼ਨਲ ਪੁਲਿਸ ਫੈਡਰੇਸ਼ਨ ਦੇ ਜਿਨ੍ਹਾਂ ਦੀ ਕਿ 20,000 RCMP ਆਫੀਸਰਸ ਹੈ ਉਹ ਗੱਲ ਚੱਲ ਰਹੀ ਸੀ ਕਾਸਟਿੰਗ ਦੀ ਤੇ ਬਾਕੀ ਜਿਹੜੇ ਇਸ਼ੂਜ਼ ਆ ਲੋਕਲ ਪੁਲਿਸ ਵਰਸਸ RCMP ਸੋ ਇਸੇ ਹੀ ਤਰ੍ਹਾਂ ਹਰ ਹਫਤੇ ਤੁਹਾਡੇ ਲਈ ਕੋਈ ਨਾ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ ਤਾਂ ਕਿ ਆਪਣੀ ਕਮਿਊਨਿਟੀ ਨੂੰ ਜਿਹੜੀ ਹੈਗੀ ਆ ਕਰੰਟ ਇਨਫੋਰਮੇਸ਼ਨ ਜਿਹੜੇ ਐਕਸਪਰਟ ਇਸ ਮਾਮਲੇ 'ਚ ਹੈ ਉਹ ਤੁਹਾਨੂੰ ਦੇ ਸਕਣ ਬਹੁਤ ਬਹੁਤ ਧੰਨਵਾਦ ਹੈਵ ਅ ਵੰਡਰਫੁਲ ਹੈਪੀ ਹੈਲਥੀ ਵੀਕਐਂਡ ਬੀ ਸੇਫ ਕੀਪ ਅ ਫਿਜ਼ੀਕਲ ਡਿਸਟੈਂਸ ਇਹ ਜਿਹੜੀ ਕੋਵਿਡ ਦੀ ਜਿਹੜੀ ਆਪਣੀ ਬਿਮਾਰੀ ਹੈ ਇਸ 'ਤੇ ਹਲੇ ਕੋਈ ਪਕੜ ਨਹੀਂ ਹੋਈ ਸੋ ਡੋਂਟ ਲੈਟ ਇਟ ਲੂਜ਼ ਸੋ ਬੇਫਿਕਰੀ ਨਾਲ ਨਹੀਂ ਰਹਿਣਾ ਸੈਨੀਟਾਈਜ਼ ਕਰੋ ਫਿਜ਼ੀਕਲ ਡਿਸਟੈਂਸਿੰਗ ਰੱਖੋ ਵਾਸ਼ ਯੂਰ ਹੈਂਡਸ ਐਂਡ ਮਾਸਕ ਜਿੰਨਾ ਤੁਸੀਂ ਪਾ ਸਕਦੇ ਆ ਕਿਉਂਕਿ ਜਿਹੜੀ ਟ੍ਰਾਂਜ਼ਿਟ 'ਤੇ ਦਾ ਅਗਸਤ 24 ਤੋਂ ਇਹਨਾਂ ਨੇ ਮੈਂਡੇਟੋਰੀ ਕਰਤਾ ਕਿ ਹਰ ਕਿਸੇ ਨੂੰ ਮਾਸਕ ਪਾ ਕੇ ਟ੍ਰਾਂਜ਼ਿਟ 'ਤੇ ਚੜ੍ਹਨਾ ਪੈਣਾ ਸੋ ਤੁਸੀਂ ਵੀ ਆਪਦਾ ਖਿਆਲ ਰੱਖੋ ਬਹੁਤ ਬਹੁਤ ਧੰਨਵਾਦ ਪਲੀਜ਼ ਗਿਵ ਯੂਰ ਫੀਡਬੈਕ ਤਾਂ ਕਿ ਇਸ ਪ੍ਰੋਗਰਾਮ ਨੂੰ ਆਪਾਂ ਹੋਰ ਵੀ ਵਧੀਆ ਬਣਾ ਸਕੀਏ ਇਸ ਪ੍ਰੋਗਰਾਮ ਤੋਂ ਬਾਅਦ ਸਾਫ਼ ਤੇ ਸਪਸ਼ਟ ਪ੍ਰੋਗਰਾਮ ਲੈ ਕੇ ਆ ਰਹੇ ਪੁਨੀਤ ਧੰਨਵਾਦ ਰੱਬ ਰੱਖ